तंत सलवा पिपलदास जी महाराज, तंत सागु स्वामी सरवनदास जी महाराज, तंत सागु स्वामी हरिदास जी महाराज, तंत सागु स्वामी गरीबदास जी महाराज, डेरा संत सरवनदास जी सचखंड बल्ला के महान महापुरश हुए हैं। और अज पुजदे सतगुरु स्वामी निरंजन दास जी महाराज, जो डेरा संत सरवनदास जी सचखंड बल्ला के संचालक हैं, जिन्हों के सरप्रस्ती हेठ बहुत सारिया सेवावां चलदियां। ਬੱਲਾ ਟੀਵੀ ਦੇਖ ਰਹੀਆਂ ਸਰਬ ਸੰਗਤਾਂ ਨੂੰ ਜੈ ਗੁਰਦੇਵ, ਧੰਨਵਾਦ। ਆਉਣ ਵਾਲੇ 25 ਮਈ 2021 ਦੇ ਮੁਤਾਬਕ ਰਗਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ ਰਿਹਾ ਹੈ। ਉਸ ਸ਼ਹੀਦੀ ਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਅਸੀਂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਜੀਵਨ ਔਰ ਉਹਨਾਂ ਦੀ ਜੀਵਨ ਧਾਰਾ ਦੇ ਬਾਰੇ, ਜੋ ਕਿ ਬੜੀ ਮਹਾਨ ਹੈ, ਉਹਦੇ ਬਾਰੇ ਕੁਝ ਕੁ ਚਰਚਾ ਕਰਨ ਵਾਸਤੇ ਬੱਲਾ ਟੀਵੀ ਦੇ ਮਾਧਿਅਮ ਰਾਹੀਂ ਇਕੱਤਰ ਹੋਏ ਹਾਂ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਕਿ ਆਪਣਾ ਪੂਰਾ ਜੀਵਨ ਜਗਤ ਗੁਰੂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਪਾਵਨ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਲਗਾਇਆ ਔਰ ਡੇਰਾ ਸੱਚਖੰਡ ਬੱਲਾ ਦੇ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਜੀਵਨ ਸਮਰਪਿਤ ਕਰ ਦਿੱਤਾ ਔਰ ਸੰਗਤਾਂ ਦੀ ਸੇਵਾ ਦੇ ਵਿੱਚ ਆਪਣਾ ਸਾਰਾ ਜੀਵਨ ਉਹਨਾਂ ਨੇ ਲਗਾਇਆ। ਉਹਨਾਂ ਦੇ ਜੀਵਨ, ਉਹਨਾਂ ਦੀ ਜੀਵਨ ਧਾਰਾ ਦੇ ਬਾਰੇ ਕੁਝ ਚਰਚਾ ਕਰਨ ਦੇ ਵਾਸਤੇ ਅੱਜ ਅਸੀਂ ਬੱਲਾ ਟੀਵੀ ਦੇ ਮਾਧਿਅਮ ਰਾਹੀਂ ਇਕੱਤਰ ਹੋਏ ਹਾਂ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ, ਜਿਨ੍ਹਾਂ ਨੇ ਕਿ ਨਾ ਕੇਵਲ ਪੰਜਾਬ, ਨਾ ਕੇਵਲ ਭਾਰਤ, ਬਲਕਿ ਪੂਰੇ ਵਿਸ਼ਵ ਦੇ ਵਿੱਚ ਜਗਤ ਗੁਰੂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਪਾਵਨ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਦੇ ਲਈ ਉਹਨਾਂ ਨੇ ਦਿਨ ਰਾਤ ਆਪਣਾ ਪਲ ਪਲ ਲਗਾਇਆ। ਔਰ ਮਹਾਰਾਜ ਜੀ ਅਕਸਰ ਇਹ ਗੱਲ ਕਿਹਾ ਕਰਦੇ ਸਨ ਕਿ ਹੁਣ ਸਮਾਂ ਹੈ ਸਾਡੇ ਕੋਲ, ਅਤੇ ਫਿਰ ਪਤਾ ਨਹੀਂ ਸਮਾਂ ਮਿਲੇ ਜਾਂ ਨਾ ਮਿਲੇ। ਇਸ ਕਰਕੇ ਉਹ ਪਲ ਪਲ ਉਹਨਾਂ ਨੇ ਜਗਤ ਗੁਰੂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਲਗਾਇਆ ਔਰ ਦੂਰ ਦੁਰਾਡੇ ਖੇਤਰਾਂ ਦੇ ਵਿੱਚ ਉਹਨਾਂ ਨੇ ਕਦੀ ਦਿਨ ਨਹੀਂ ਦੇਖਿਆ, ਕਦੇ ਰਾਤ ਨਹੀਂ ਦੇਖੀ, ਦਿਨ ਰਾਤ ਇਸ ਸੇਵਾ ਦੇ ਵਿੱਚ ਲੱਗੇ ਰਹੇ ਔਰ ਆਪਣੇ ਅੰਤਮ ਸਵਾਸ ਤੱਕ ਉਹ ਇਸ ਸੇਵਾ ਦੇ ਵਿੱਚ ਜੁਟੇ ਰਹੇ। ਅੱਜ ਉਹਨਾਂ ਦੀ ਪਾਵਨ ਜੀਵਨ ਬਾਰੇ ਔਰ ਜੀਵਨ ਧਾਰਾ ਦੇ ਬਾਰੇ ਅਸੀਂ ਕੁਝ ਕੁ ਚਰਚਾ ਕਰ ਰਹੇ ਹਾਂ, ਜਿਸ ਦੇ ਵਿੱਚ ਮਹਾਰਾਜ ਜੀ ਦੇ ਜੀਵਨ ਬਾਰੇ ਚਰਚਾ ਕਰਨ ਦੇ ਲਈ ਸਾਡੇ ਕੋਲ ਰਵਿਦਾਸੀਆ ਸਮਾਜ ਦੇ ਮਹਾਨ ਵਿਦਵਾਨ, ਚਿੰਤਕ ਔਰ ਜਿਨ੍ਹਾਂ ਨੇ ਮਹਾਰਾਜ ਜੀ ਦੇ ਜੀਵਨ ਕਾਲ ਦੇ ਦੌਰਾਨ ਉਹਨਾਂ ਦੇ ਬਹੁਤ ਨੇੜੇ ਹੋ ਕੇ ਜਿਹੜੀਆਂ ਸ਼ਖਸੀਅਤਾਂ ਵਿਚਰੀਆਂ ਨੇ, ਉਹ ਅੱਜ ਇਸ ਮੰਚ 'ਤੇ ਸਾਡੇ ਬਿਰਾਜਮਾਨ ਨੇ ਔਰ ਮੈਂ ਤਾਰਫ ਕਰਾਉਣਾ ਚਾਹਾਂਗਾ ਉਹਨਾਂ ਮਹਾਨ ਸ਼ਖਸੀਅਤਾਂ ਦੇ ਨਾਲ।
मेरे सज्जे पासे बैठे ने प्रिंसीपल सतपाल जस्सी जी, जिहड़े कि डेरा सचखंड बल्लां तो गोल्ड मैडलिस्ट ने और उन्होंने कई पुस्तकों की रचना की है। और अजकल सतगुरु रविदास महाराज जी की अमृत बाणी की जो व्याख्या है वो बड़ा महान कार्ज इन्हां दिनां दे विच कर रहे ने। और वख वख समयां ते जदों जदों समाज ते कोई धार्मिक तौर ते जां समाजिक तौर ते कोई भीड़ बनी है तां असीं हमेशा उन्हां नूं मोरलियां कतारां दे विच तक्किया है। और सतगुरु रविदास महाराज जी की, सतगुरु स्वामी सरवण दास महाराज जी की उन्हां ते इन्नी कृपा है कि जिथे जिथे भी वो समाज के मुद्दों के विच, जिथे जिथे भी धार्मिक मुद्दों के विच, उलझणां दे विच खड़े हुए ने, हमेशा उन्होंने महाराज जी की कृपा दे नाल जित प्राप्त हुई है। और इधर मेरे खब्बे पासे संत महाराज लेखराज जी नूरपुर तो, जिहड़े डेरा सचखंड बल्लां दे नाल बहुत देर तो जुड़े हुए ने और जिन्हां दा स्वास स्वास डेरे दे महापुरशां नूं समर्पित है। और दिन रात जिवें जिवें सतगुरां दे आदेश हुंदे ने उन्हां नूं, उन्हां आदेशां नूं, उन्हां आदेशां ते चलदे हुए दिन रात सेवा दे विच तत्पर रहिंदे ने महाराज संत लेखराज जी। और इधर साढ़े बहुत सत्कारयोग सतपाल सालों जी, जिहड़े कि श्री गुरु रविदास साहित संस्था जिस दे के सतगुरु स्वामी निरंजन दास महाराज जी चेयरमैन ने, उस संस्था के प्रधान ने। और वख वख जो ट्रस्ट ने उन्हां दे नाल जुड़े हुए ने, बतौर कई संस्थावां दे मुखी दे तौर पर काम कर रहे ने। और लेखक ने, कवि ने, गीतकार ने और समाज दे विच बहुत उग्गा नाम है उन्हां दा। इन्हां तिन्नों महान शख्सियतां नूं मैं इस बल्लां टीवी दे मंच ते आउण ते सब तो पहला हार्दिक जी आयां नूं आखदा हाँ और बहुत धन्नवाद करदा हाँ कि इन्हां ने अज दे इस प्रोग्राम दे वास्ते समां कढ़िया। और ये साडा विभाग है कि तिन्नों शख्सियतां महाराज जी दे जीवन काल दे विच उन्हां दे बहुत नेड़े होके विचरियां ने और इन्हां दे निजी अनुभव ने। सो इस गल दा सानू सारयां नूं बहुत लाहा होएगा। आप सारयां दा बहुत बहुत स्वागत है जी। सब तो पहला मैं महाराज संत लेखराज जी दे समक्ष पहला प्रश्न रखना चाहांगा कि जगत गुरु सतगुरु रविदास महाराज जी का महावाक है, जेहे कुल साध बैसनो होए, वर्ण अवर्ण रंग नहीं ईसर बिमल बास जानिए जग सोए, ब्राह्मण बैस सूद अर खत्री डोम चंडार मलेश मन सोए, होए पुनीत भगवंत भजन ते आप तार तारे कुल दोए, धन सो गाओ धन सो ठाओ धन पुनीत कुटम सब लोए। जगतगुरु सतगुरु रविदास महाराज जी फरमान करते हैं कि जिथे परमात्मा के प्यरे जन्म लेंदे ने, जिस भूमि ते विचरदे ने, वो पूजन योग होया करदी, उन्हां दा कुटुंब धन होया करदा, उन्हां दे चरण जो परसन लई संगतां जांदियां ने वह भी धन होया करदियां ने। सो सब तो पहला प्रश्न मैं महाराज जी दे सन्मुख रखना चाहांगा कि अमर शहीद संत रामानंद महाराज जी दा जन्म स्थान और उन्हां दे सत्कार योग माता पिता जी और उन्हां दा बचपन कित्थे बीतिया, किवें बीतिया? सत्कार योग गुरु रूप साध संगत जी, अज आपां सारे महान विद्वान नाम दे रसीए सत्कार योग श्री जगसवर संत महाराज रामानंद जी, उन्हां दे जीवन संबंधी और जो उन्होंने संसार दे विच आ करके डेरा श्री 108 संत सरबन दास जी सचखंड बल्लां दे महान तपस्वी सतगुरु बाबा पिपल दास जी महाराज, सतगुरु स्वामी सरबन दास जी महाराज, सतगुरु स्वामी हरिदास जी महाराज, सतगुरु स्वामी गरीबदास जी महाराज, गुरगद्दी ते विराजमान आदरणीय सत्कारयोग सतगुरु स्वामी निरंजन दास जी महाराज, उन्हां दे आशीर्वाद प्राप्त कीते,
ਉਹਨਾਂ ਦੇ ਚਰਨਾਂ ਵਿੱਚ ਸੇਵਾਵਾਂ ਨਿਭਾਈਆਂ। ਉਹਨਾਂ ਦਾ ਜੋ ਆਗਮਨ ਹੈ ਉਹ ਨਗਰ ਰਮਦਾਸਪੁਰ ਨਜ਼ਦੀਕ ਅਲਾਵਲਪੁਰ ਵਿਖੇ ਸਤਿਕਾਰਯੋਗ ਪਿਤਾ ਸ਼੍ਰੀਮਾਨ ਮਹਿੰਗਾ ਰਾਮ ਜੀ ਅਤੇ ਸਤਿਕਾਰਯੋਗ ਉਹਨਾਂ ਦੇ ਮਾਤਾ ਜੀ ਸ਼੍ਰੀਮਤੀ ਜੀਤ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਉਹਨਾਂ ਦਾ ਬਚਪਨ ਉਸ ਨਗਰ ਦੇ ਵਿੱਚ, ਜਦੋਂ ਇਹ ਜੋ ਪਰਿਵਾਰ ਹੈ ਇਹ ਪਹਿਲਾਂ ਤੋਂ ਹੀ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੇ ਨਾਲ ਜੁੜਿਆ ਹੋਇਆ ਸੀ। ਸਾਰੀ ਸੰਗਤ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦੀ ਸੀ ਅਤੇ ਬਚਪਨ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਸਾਧੂ ਸੁਭਾਅ ਸੀ। ਜਦੋਂ ਵੀ ਉਹਨਾਂ ਦੇ ਮਾਤਾ ਪਿਤਾ ਅਤੇ ਹੋਰ ਨਗਰ ਦੀ ਸੰਗਤ ਡੇਰਾ ਸੱਚਖੰਡ ਬੱਲਾਂ ਵਿਖੇ ਆਇਆ ਕਰਦੀ ਸੀ ਅਤੇ ਮਹਾਰਾਜ ਜੀ ਸੰਤ ਰਾਮਾਨੰਦ ਜੀ ਵੀ ਉਹਨਾਂ ਦੇ ਨਾਲ ਡੇਰੇ ਵਿਖੇ ਆਇਆ ਕਰਦੇ ਸੀ। ਇਸ ਕਰਕੇ ਬਚਪਨ ਤੋਂ ਹੀ ਜਿਹੜਾ ਉਹਨਾਂ ਦਾ ਇਹ ਸਾਧੂ ਸੁਭਾਅ ਸੀ। ਦੂਸਰਾ, ਜਿਹੜੀ ਉਹਨਾਂ ਦੀ ਪਹਿਲੀ ਵਿੱਦਿਆ ਮੁੱਢਲੀ ਵਿੱਦਿਆ ਉਹ ਅਲਾਵਲਪੁਰ ਸਕੂਲ ਤੋਂ ਉਹਨਾਂ ਨੇ ਪ੍ਰਾਪਤ ਕੀਤੀ। BA ਦੀ ਡਿਗਰੀ ਜਲੰਧਰ ਦੁਆਬਾ ਕਾਲਜ ਤੋਂ ਪ੍ਰਾਪਤ ਕੀਤੀ। ਫਿਰ ਉਸ ਦੇ ਨਾਲ ਨਾਲ ਸਿਮਰਨ ਸੇਵਾ ਸਤਸੰਗ ਇਹ ਉਹਨਾਂ ਦਾ ਜੋ ਜੀਵਨ ਦੇ ਵਿੱਚ ਇੱਕ ਉੱਘੀ ਇਹ ਗੱਲ ਸੀ। ਜਦੋਂ ਵੀ ਡੇਰੇ ਵਿਖੇ ਉਹ ਆਇਆ ਕਰਦੇ ਸਨ ਅਤੇ ਸੰਗਤ ਦੀ ਸੇਵਾ ਦੇ ਵਿੱਚ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਉਹ ਤਤਪਰ ਰਹਿੰਦੇ ਸਨ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਹੁਣੇ ਹੁਣ ਪੰਗਤੀਆਂ ਸਰਵਣ ਕੀਤੀਆਂ, ਤਨ ਸੋ ਗਾਓ ਤਨ ਸੋ ਠਾਓ ਤਨ ਪੁਨੀਤ ਕੁਟੰਬ ਸਭ ਲੋਏ। ਜਿਸ ਧਰਤੀ 'ਤੇ ਮਹਾਂਪੁਰਸ਼ਾਂ ਦਾ ਜਨਮ ਹੁੰਦਾ ਹੈ ਉਹ ਧਰਤੀ ਵੀ ਪੂਜਣ ਯੋਗ ਹੈ। ਜਿਸ ਪਰਿਵਾਰ ਦੇ ਵਿੱਚ ਜਨਮ ਹੁੰਦਾ ਹੈ ਉਹ ਪਰਿਵਾਰ ਵੀ ਧੰਨ ਧੰਨ ਯੋਗ ਹੈ। ਜੋ ਸੰਗਤਾਂ ਉਹਨਾਂ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਹਨ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ, ਉਹ ਸੰਗਤਾਂ ਵੀ ਧੰਨ ਧੰਨ ਯੋਗ ਹਨ। ਉਹਨਾਂ ਨੂੰ ਇਹ ਜੋ ਦਾਤ ਨਾਮ ਦੀ ਸਤਿਗੁਰੂ ਹਰੀਦਾਸ ਜੀ ਮਹਾਰਾਜ ਉਹਨਾਂ ਦੇ ਪਾਸੋਂ ਪ੍ਰਾਪਤ ਹੋਈ, ਔਰ ਭੇਖ ਦੀ ਦਾਤ ਸਤਿਗੁਰੂ ਗਰੀਬਦਾਸ ਮਹਾਰਾਜ ਜੀ ਉਹਨਾਂ ਪਾਸੋਂ ਪ੍ਰਾਪਤ ਹੋਈ। ਉਹਨਾਂ ਦਾ ਜੋ ਜੀਵਨ ਦਾ ਇਹ ਲਕਸ਼ ਸੀ, ਇਹ ਜੋ ਸਾਨੂੰ ਸਮਾਂ ਪ੍ਰਾਪਤ ਹੋਇਆ ਹੈ ਸਿਮਰਨ ਸੇਵਾ ਸਤਸੰਗ, ਜਿੰਨਾ ਵੀ ਸਮਾਂ ਉਹ ਸੇਵਾ ਦੇ ਵਿੱਚ ਸਿਮਰਨ ਦੇ ਵਿੱਚ ਸਤਸੰਗ ਦੇ ਵਿੱਚ ਲੱਗ ਜਾਵੇ ਇਹਦਾ ਸਾਨੂੰ ਬਹੁਤ ਵੱਡਾ ਲਾਹਾ ਹੈ। ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਦਾ। ਕਿਉਂਕਿ ਕੋਈ ਵੀ ਮਹਾਨ ਸ਼ਖਸੀਅਤ ਜਦੋਂ ਹੋਇਆ ਕਰਦੀ ਹੈ ਅਤੇ ਆਪਣੇ ਜੀਵਨ ਕਾਲ ਦੇ ਵਿੱਚ ਜੋ ਜੋ ਵੀ ਵੱਡੇ ਕਾਰਜ ਉਹ ਸ਼ਖਸੀਅਤ ਕਰਦੀ ਹੈ ਉਸ ਦੇ ਬੀਜ ਉਸ ਦੇ ਬਚਪਨ ਦੇ ਦਿਨਾਂ ਦੇ ਵਿੱਚ ਪਏ ਹੁੰਦੇ ਨੇ। ਅਗਲਾ ਪ੍ਰਸ਼ਨ ਮੈਂ ਪ੍ਰਿੰਸੀਪਲ ਸਤਪਾਲ ਜੱਸੀ ਹੋਰਾਂ ਨੂੰ ਕਰਾਂਗਾ ਕਿ ਬਚਪਨ ਤੋਂ ਬਾਅਦ, ਬਚਪਨ ਦੀ ਪੜ੍ਹਾਈ ਤੋਂ ਬਾਅਦ ਜਦੋਂ ਮਹਾਰਾਜ ਰਾਮਾਨੰਦ ਜੀ ਕਾਲਜ ਦੀ ਪੜ੍ਹਾਈ ਉਹਨਾਂ ਨੇ ਪੂਰੀ ਕੀਤੀ, ਉਸ ਤੋਂ ਬਾਅਦ ਡੇਰਾ ਸੱਚਖੰਡ ਬੱਲਾਂ ਦੇ ਨਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੇ ਨਾਲ ਮਹਾਰਾਜ ਜੀ ਕਿਵੇਂ ਜੁੜੇ? ਬਲਵੀਰ ਜੀ, ਤੁਸੀਂ ਜਿਹੜਾ ਇਹ ਪ੍ਰਸ਼ਨ ਪੁੱਛਿਆ ਹੈ ਬਹੁਤ ਵਧੀਆ ਆ। ਦੁਆਬਾ ਕਾਲਜ ਤੋਂ BA ਕਰਨ ਉਪਰੰਤ ਮਹਾਰਾਜ ਜੀ ਦੇ ਪਰਿਵਾਰ ਹੀ ਸੋਚਦਾ ਸੀ ਕਿ ਸ਼ਾਇਦ ਇਹ ਨੌਕਰੀ ਕਰਨਗੇ ਅਤੇ ਸਾਨੂੰ ਇਹਦੇ ਨਾਲ ਕੁਝ ਸਹਾਇਤਾ ਪ੍ਰਾਪਤ ਹੋਏਗੀ। ਪਿਤਾ ਸ਼੍ਰੀ ਮਹਿੰਗਾ ਰਾਮ ਜੀ, ਜਿਨ੍ਹਾਂ ਦੇ ਨਾਲ ਮੇਰਾ ਬੰਦੀ ਜੀ ਬਹੁਤ ਪਿਆਰ ਸੀ, ਉਹਨਾਂ ਨੇ ਸਾਰੀਆਂ ਗੱਲਾਂ ਇਹ ਮੈਨੂੰ ਦੱਸੀਆਂ ਸੀਆਂ ਅਤੇ ਉਹਨਾਂ ਦਾ ਡੇਰੇ ਸੱਚਖੰਡ ਬੱਲਾਂ ਦੇ ਨਾਲ, ਖਾਸ ਕਰਕੇ ਸਤਿਗੁਰ ਸਵਾਮੀ ਨਿਰੰਜਣ ਦਾਸ ਮਹਾਰਾਜ ਜੀ ਦੇ ਸੇਵਾ ਨੂੰ ਦੇਖਦਿਆਂ ਇਹਨਾਂ ਵੱਲ ਉਹਨਾਂ ਦਾ ਬੜਾ ਝੁਕਾਅ ਸੀ। 1973 ਦਸੰਬਰ ਦੇ ਲਗਭਗ ਸਤਿਗੁਰ ਹਰੀਦਾਸ ਜੀ ਮਹਾਰਾਜ ਸੰਤ ਰਾਮਾਨੰਦ ਜੀ ਨੂੰ ਡੇਰੇ ਸੱਚਖੰਡ ਬੱਲਾਂ ਵਿਖੇ ਲੈ ਕੇ ਆਏ। ਜਦੋਂ ਮਹਾਰਾਜ ਸੰਤ ਹਰੀਦਾਸ ਜੀ ਮਹਾਰਾਜ ਆਪ ਜੀ ਨੂੰ ਡੇਰੇ ਵਿਖੇ ਲੈ ਕੇ ਆਏ, ਉਹਨਾਂ ਦਿਨਾਂ ਦੇ ਵਿੱਚ ਡੇਰਾ ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ ਵਿਸ਼ਵ ਵਿਖਿਆਤ ਸੀ। ਸ਼੍ਰੀ ਗੁਰੂ ਰਵਿਦਾਸ ਮਿਸ਼ਨ ਨੂੰ ਆਤਮ ਸਾਤ ਕਰਨ ਉਪਰੰਤ ਉਹਨਾਂ ਸਿੱਖਿਆਵਾਂ ਨੂੰ ਲਾਗੂ ਕਰਨ ਵਿੱਚ
क्यों? क्योंकि सतगुर स्वामी सरवणदास महाराज 11 जून 1972 में सचखंड चले गए, तो उन्होंने आदेश के अनुसार संत सतगुर स्वामी गरीबदास जी महाराज 14 जून 1965 तो दिन सोमवार संगरांद वाले दिन तो श्री गुरु रविदास जन्म स्थान पब्लिक चैरिटेबल अस्थान के नाल प्रसिद्ध श्री गुरु रविदास जन्म स्थान मंदिर वाराणसी विखे सेवा पा रहे सन। सो इन्हों कोई बहुता लम्मा समा नहीं लगा सेवा दे नाल जोड़न दे विच जां सेवा पाउण दे विच, इन्हां दे अंदर लगन सी माहौल जिहड़ा आ उह सतगुरु स्वामी सरवणदास महाराज जी सतगुरु स्वामी हरिदास महाराज जी दे नीह रखण नीह पत्थर रखण तों बाद एकदम तैयार सी। सो सतगुरां ने जिथे श्री गुरु रविदास मिशन दे विच योगदान पाया उत्थे श्री गुरु रविदास बाणी नूं आत्मसात किया, उस बाणी नूं पढ़िया, उस बाणी नूं कोख्या, उस बाणी नूं इंप्लीमेंट किया और उस बाणी दे उत्ते पहरा देण दे लई समझो एक जथा भी तैयार किया और उस जथे दे एक तरह दे व्याख्याकार दे तौर ते संत रामानंद महाराज जी ने बहुत बड़ा योगदान पाया। उस दिन तो ही लैके अपने जीवन दे आखिरी समय तक संत रामानंद महाराज जी दे दिल की जिहड़ी इच्छा सी कि श्री गुरु रविदास मिशन गुरु रविदास नाम लेवा संगतां दे घर घर विच पहुँचे उन्हूं पहुँचाउण दे विच ओह जुट गए और उन्हां दा इह जिहड़ा योगदान आ इह सर्वश्रेष्ठ योगदान आ। प्रिंसिपल साहब मैनू भी महाराज जी दे जीवन काल दीआं निजी एक दो घटनावां याद आ रहीआं कि एक बार मैं डेरे आया तो महाराज जी इधरले पास्यों खेतों वाली साइड तो आ रहे थे डेरे की तरफ तो मोढ़े ते उन्होंने कही रखी हुई सी ते जिहड़ी उन्होंने धोती सी उन्होंने उतां थोड़ी टंगी हुई सी ते वह मिट्टी के नाल लिबड़ी हुई सी ते किसी श्रद्धालु ने दस्सिया सी कि मोटर खराब सी ते महाराज जी मोटर दे विच उतरे हुए सी खूह दे विच ते उहनू ठीक करन दे विच उह सहयोग कर रहे सी। ते दूसरा संगतां जिहड़ियां खेतां दे विच सेवा ते आउंदियां सन उह कई वार दस्सदियां सन कि हरेक काम जिहड़ा इक कला हुंदी है ते संगतां जदों सेवा ते आउंदियां सी महाराज कई वार उहनां दे कोलों रंबा फड़ के उन्होंने गुड्डन की विधि किवें गुड्डना वो समझाया करते सन। जिवें तुसीं उन्हां दी सेवा की गल की उन्हां दी निम्रता और सेवा वाकई उहदे कोई मिसाल नहीं है। अगला सवाल मैं सालो साहब आप जी नूं पुछना चाहांगा जदों असीं महाराज जी का कीर्तन सरवण करते सी जां हुण कैस्टां दे रूप दे विच सरवण करते हैं तो इस तरह लगता कि कीर्तन तो महाराज जी एक रूप हो जाया करते सन कीर्तन करते हुए, आप जी की कहना चाहते हो कि उन्होंने कीर्तन के राही संगतों को जोड़न दे विच और जगत गुरु सतगुरु रविदास महाराज जी की विचारधारा के प्रचार प्रसार दे विच जां वो की सुनेहा संगतों को देना चाहते सन? बलवीर जी अमर शहीद संत रामानंद जी कीर्तन के धनी के तौर पर जिहड़े वो जाने जाते हैं उन्होंने बकायदा कीर्तन की जड़ा कीर्तन कर बधावं होंगे जो सुर वगैरह का वह पूरा जरा गयान से वो गयान से तो वह जो बंदा ना कोई भी काम करता जो अंदरों अंदरों आप काम करते हैं तो वह संगतों के उत्ते जरा बड़ा जरा असर होंगे। जो महाराज जी सतगुरु रविदास महाराज जी की बाणी का विचारधारा का प्रचार प्रसार करते तो कीर्तन के नाल जो जे आप उदा बुलारे के तौर पर कोई गल करते हैं तो वह जरा संगत है संगत के उत्ते असर जो थोड़ा घट जाता तो जदों उन्हों आप कीर्तन का संगीत च लैबद्ध च लैके करते हैं तो वह की है संगत अंदरों जड़ियाँ जुड़दी तो वह जो असर है वो 101% उन्होंने संगतों के उत्ते जाता शायद इसे करके उन्होंने ये जो एक माध्यम से लोगों गल दस का सतगुरु रविदास महाराज जी की बाणी उन्होंने विचारधारा का जिहड़ा जन जन तक उन्होंने दिमाग दे विच पाउण दा ये एक बहुत वड्डा उन्होंने उपराला हुंदा सी। बाकी जदों आप अंदरों गाउंदे आ
एक मिक हो के गाने जो भी असि जिन्हें उन्होंने कीर्तन मैं देखे आ जा नवा शहर जिदा संस्मेलन करवाए आ उत्थे असि उन्होंने देखा जो वह गाँवे जी उन्होंने सुरत सी वो इदा लगता है जिदा सतगुरु रविदास महाराज के नाल जुड़ जाती है तो उन्होंने कोई भी इदा का नहीं पता जे असि घोड़े मूहरे खड़ के उन्होंने कोई इशारा करते हैं कोई गल करते हैं तो उन्होंने इस गल का कोई भी जिहड़ा नहीं सी पता लगता बाकी एक नवा शहर संत सम्मेलन शायद 2007 की गल है जी 2007 जो साढ़े दिसंबर के संत सम्मेलन तो उदो संत रामानंद जी सेहत जी सी वह ज्यादा खराब से तो दो तीन क दिन पहला मैं महाराज भी तुम जरूर आयो क्योंकि संगत नवा शहर संगत मेन समागम होंगे उस एरिए तो थोड़ी एक मुख जी मंग जरूर आयो तो उन्होंने क्या कहते नहीं भी मेरी सेहत ज्यादा खराब है तो मैं बेनती की मैं महाराज जी तुम बेशक अपनी बखरी गड्डी च आ जाओ सिर्फ संगत दर्शन दे के ना तो बेशक वापस आ जाओ तो उन्होंने कीर्तन की जानी मैं गल कर लगा तो महाराज बकायदा ना अपनी बखरी गड्डी के गए जो गए तो स्टेज के उत्ते बिल्कुल संगत दर्शन दे के ऐसा सिर फड़ के वो बैठ गए तो मैंने लगा भी ना सेहत ज्यादा खराब है असी शायद असी थोड़ी बेनती करके गलती कर ली क्योंकि सेहत खराब है तो कोई ना कोई तकलीफ तो होंगी है तो मैं इदा क्या क्योंकि स्टेज सैकटरी तौर पर करता से तो मैं सोचा भी महाराज जी ने टाइम ना दिता जाए क्योंकि सेहत ज्यादा खराब है तो ना ना बोलना तो थोड़े चेर बाद मैं मेरे मन च आई मैं नहीं पहला महाराज जी ने पूछ लेना चाहिए उन्होंने इजाजत ले लेनी चाहिए जो मैं गया तो वह बड़े काफी जने जिदा थके थके जहा लगते मैं महाराज जी भी तुम कुछ टाइम संगत दोगे एकदम उठे क्यों जी मैं कीर्तन करना मैं चुप हो गया निमोचन हो गया चलो मैं जो उन्होंने समा दिता तो बलबीर जी उन्होंने ना पूरा एक घंटा जी जिहड़ा कीर्तन किया जो उन्हें कीर्तन शुरू किया उस वेले उन्हें कोई थकावट नहीं सी जी कोई बीमारी वाली गल नहीं सी उन्होंने बहुत ही खुल के जी गल की तो कई गल् इदा खुल के कीतियाँ तो जो उन्होंने गलों बारे मैं बाद गल की तो उन्हें मैंने कहा कहते भी ये मैं गल् कीतियाँ तो असं उस कीर्तन तो इन्ना प्रभावित हुए जो ट्रस्ट मैंबर हाँ असं वो एक पूरी की पूरी VCD बना के जप मन सतनाम के तौर के उत्ते डेरा सचखंड वालों में गया के रिलीज की मतलब कि उन्होंने एक जरिया हों भी जी असी गल मिशन की करनी है ज विचारधारा की करनी है उस संगतां दे विच किदा घर करे जा उन्हें मन दे विच किदा जावे वो उस करके ना उन्होंने इस तरह का कीर्तन जां ये जिहड़ा एक मिक हो के जिहड़ा गल वो करदे हुंदे सी जी। सालो साहब जिवें जगत गुरु सतगुरु रविदास महाराज जी दी जिन्नी भी बाणी है वो राग बद्ध है संगीत बद्ध है ते उस भावना नूं महाराज संत रामानंद जी ने समझ लिया सी जिवें सतपाल जस्सी होरां ने प्रिंसीपल साहब होरां ने दस्सिया कि उस विचारधारा उन्होंने आत्मसात किया उस आत्मसात करन तो बाद उस विचारधारा का प्रचार प्रसार किया उस विचारधारा लागू किया महाराज जी जो कीर्तन करया करदे सी जिहड़ी जिथे उन्होंने कीर्तन इन्ना वधिया सी बहुत प्यारा कीर्तन करदे सन बहुत सुरीला सी ते नाल दी नाल जिहड़ी शब्द की व्याख्या सी जां संगत नूं कोई सेध देनी वह भी उन्होंने बाकमाल उहदी कोई मिसाल नहीं अगला सवाल भी मैं आप जी दे समक्ष ही रखना चाहांगा कि जिथे अमर शहीद संत रामानंद महाराज जी कीर्तन दे धनी सन कीर्तन दे नाल एक रूप हो जाया करदे सन उत्थे उन्होंने नाल नाल जगत गुरु सतगुरु रविदास महाराज जी दी विचारधारा नूं मुख रख के साहित दा जो उस खेत्र दे विच जो उन्होंने कार्य किया जो उन्होंने ਨਵੇਂ ਲੇਖਕ ਪੈਦਾ ਕੀਤੇ ਜਾਂ ਜਿਹੜੇ ਪਹਿਲਾਂ ਲੇਖਕ ਕੰਮ ਕਰ ਰਹੇ ਸਨ ਉਹਨਾਂ ਨੇ ਉਤਸ਼ਾਹਿਤ ਕੀਤਾ ਮਾਨ ਸਨਮਾਨ ਦਿੱਤੇ ਔਰ ਗਾਇਕ ਗੀਤਕਾਰ ਉਹਨਾਂ ਨੇ ਪੈਦਾ ਕੀਤੇ ਇਸ ਦੇ ਬਾਰੇ ਆਪ ਜੀ ਕੀ ਕਰਨ ਕਹਿਣਾ ਚਾਹੋਗੇ ਬਲਵੀਰ ਜੀ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਇੱਕ ਕਲਾ ਦੇ ਪਾਰਖੂ ਸੀ ਜੀ ਜਿੱਥੇ ਉਹਨਾਂ ਨੇ ਕੀਰਤਨ ਵਿੱਦਿਆ ਜਿਹੜੀ ਉਹ ਹਾਸਲ ਕੀਤੀ ਸੀ ਸੁਰ ਗਿਆਨ ਕੀਤਾ ਸੀ उत्थे वो पिंगल ते रूज दे भी काफ़ी माहर से क्योंकि इस विषय से कई बार जो बैठ के विचार करते तो इदा की गल होंगी से बाकी उन्होंने एक खास जी गल मैं नोट की देखी सी कि जो भी डेरे के कोई बंदा कोई विशेष क्वालिटी वाला आता विशेष योग्यता वाला आता
ਤੇ ਉਹਨੂੰ ਵਿਸ਼ੇਸ਼ ਵੱਖਰੇ ਤੌਰ ਦੇ ਉੱਤੇ ਉਹਨੂੰ ਟ੍ਰੀਟ ਕਰਦੇ ਸੀ। ਤੇ ਜਿਹੜਾ ਬੰਦਾ ਜਿਹੜਾ ਵੀ ਵਿਅਕਤੀ ਚਾਹੇ ਕੋਈ ਰਾਈਟਰ ਆ ਕੋਈ ਗਾਇਕ ਆ ਜਾਂ ਕਥਾਵਾਚਕ ਆ ਜਿਹੜਾ ਇੱਕ ਵਾਰ ਪੰਜ ਸੱਤ ਮਿੰਟ ਲਈ ਇਹ ਸੰਤ ਰਾਮਾਨੰਦ ਜੀ ਨੂੰ ਮਿਲ ਲੈਂਦਾ ਸੀ ਉਹਨੂੰ ਇੱਦਾਂ ਲੱਗਦਾ ਸੀ ਵੀ ਜਿਹੜੇ ਸੰਤ ਰਾਮਾਨੰਦ ਜੀ ਸਿਰਫ ਮੇਰੇ ਆ ਯਾਨੀ ਉਹਨਾਂ ਨੂੰ ਇੱਕ ਕਿਸਮ ਦੇ ਆਪਣੇ ਚਿਕਮਿਕ ਜਿੰਦਾ ਇਹ ਨਹੀਂ ਵੀ ਸਤਿਗੁਰਾਂ ਨਾਲ ਜਾਂ ਹੋਰ ਪਾਸੇ ਕੀਰਤਨ ਦੇ ਨਾਲ ਉਹ ਵਿਅਕਤੀ ਦੇ ਨਾਲ ਵੀ ਜਾਂ ਜਿਹੜਾ ਬੰਦਾ ਇੱਦਾਂ ਆਉਂਦਾ ਸੀ ਵਿਸ਼ੇਸ਼ ਤੌਰ ਤੇ ਉਹਦੇ ਨਾਲ ਵੀ ਇੱਕ ਮਿਕ ਜਿਹੜਾ ਉਹ ਕਰ ਲੈਂਦੇ ਸੀ। ਬਾਕੀ ਉਹਨਾਂ ਨੇ ਮਤਲਬ ਇੱਕ ਬਹੁਤ ਹੀ ਵੱਡੀ ਜਿਹੜੀ ਇੱਕ ਉਹਨਾਂ ਦੀ ਦੇਣ ਆ ਕਿਉਂਕਿ ਜਦੋਂ 1997 ਦੇ ਵਿੱਚ ਅਸੀਂ ਵੀ ਇੱਥੇ ਮੈਂ ਵੀ ਪਹਿਲੀ ਵਾਰੀ ਆਇਆ ਤਾਂ ਉਦੋਂ ਅਸੀਂ ਜਪ ਗੁਰੂ ਰਵਿਦਾਸ ਫਿਲਮ ਦੀ ਜਿਹੜੀ ਸ਼ੂਟਿੰਗ ਇਹ ਕਰਦੇ ਸੀਗੇ ਕਰਦੇ ਕਰਦੇ ਅਸੀਂ ਇਸ ਡੇਰੇ ਦੇ ਵਿੱਚ ਆਏ ਹਾਂ ਅਤੇ ਉਸ ਵੇਲੇ ਇਹ ਜਿਹੜਾ ਪ੍ਰਭਾਵ ਆ ਉਹ ਮੇਰੇ ਉੱਤੇ ਵੀ ਪਿਆ ਅਤੇ ਜਿਹਦੀ ਬਦੌਲਤ ਮੈਂ ਜਿਹੜੇ ਉੱਥੋਂ ਲੈ ਕੇ ਅੱਜ ਤੱਕ ਜਿਹੜਾ ਆ ਉਹ ਡੇਰੇ ਦੇ ਨਾਲ ਹੀ ਪੱਕੇ ਤੌਰ 'ਤੇ ਜਿਹੜਾ ਉਹ ਜੁੜਿਆ ਆ ਰਿਹਾ। ਬਾਕੀ ਇਹਨਾਂ ਨੇ ਇੱਕ ਕੀਤਾ ਵੀ ਜਿਹੜੇ ਵੀ ਇਹ ਕੋਈ ਪ੍ਰਪੱਕ ਕੋਈ ਵਧੀਆ ਲੇਖਕ ਸੀ ਉਹਨਾਂ ਨੂੰ ਕੋਸ਼ਿਸ਼ ਕੀਤੀ ਆ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਇਹ ਡੇਰੇ ਨਾਲ ਡੇਰੇ ਨੂੰ ਮਾਧਿਅਮ ਬਣਾ ਕੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਜਿਹੜਾ ਆ ਉਹ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਆ ਉਹ ਫੈਲਾ ਕਰਨ। ਜਿੱਦਾਂ ਆਪਣੇ ਸਤਪਾਲ ਜੱਸੀ ਜੀ ਸਾਡੇ ਕੋਲ ਬੈਠੇ ਆ ਇਹਦੇ ਸਾਡੇ ਮਾਨਯੋਗ ਚਰਨ ਸਿੰਘ ਸਫਰੀ ਜੀ ਹੋ ਗਏ ਅਮਰਨਾਥ ਕੌਸਤਵ ਜੀ ਹੋ ਗਏ ਠੀਕ ਨੇ ਇੱਦਾਂ ਹੀ ਹੋ ਗਿਆ ਜਿੱਦਾਂ ਜਸਵੀਰ ਸਾਵਰ ਜੀ ਹੋ ਗਏ ਕ੍ਰਿਸ਼ਨਾ ਕਲਸੀਆ ਜੀ ਹੋ ਗਏ ਇੱਦਾਂ ਦੇ ਜਿਹੜੇ ਨਾਮੀ ਲੇਖਕ ਸੀ ਉਹਨਾਂ ਨੂੰ ਉਹਨਾਂ ਨੇ ਡੇਰੇ ਦੇ ਨਾਲ ਜੋੜ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕੋਈ ਨਾ ਕੋਈ ਉਹਨਾਂ ਨੂੰ ਕਿਤਾਬ ਲਿਖਣ ਲਈ ਉਹਨਾਂ ਦੀ ਬਾਣੀ ਲਿਖਣ ਲਈ ਗਾਣ ਦੀ ਵਿਆਖਿਆ ਕਰਨ ਦੇ ਲਈ ਜਾਂ ਉਹਨਾਂ ਦੇ ਜੀਵਨ ਬਿਰਤਾਂਤ ਲਿਖਣ ਦੇ ਲਈ ਉਹ ਪ੍ਰੇਰਣਾ ਦਿੱਤੀ ਅਤੇ ਉਹਨਾਂ ਦੇ ਉੱਤੇ ਬੁੱਕਸ ਜਿਹੜੀਆਂ ਕਿਤਾਬਾਂ ਉਹ ਲਿਖਾਈਆਂ ਉਹ ਇਕੱਲੀਆਂ ਕਿਤਾਬਾਂ ਨੂੰ ਲਿਖਾਇਆ ਨਹੀਂ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਪ੍ਰਕਾਸ਼ਿਤ ਵੀ ਕੀਤਾ ਡੇਰੇ ਵੱਲੋਂ ਅਤੇ ਉਹਨਾਂ ਵਿਸ਼ੇਸ਼ ਵਿਅਕਤੀਆਂ ਦਾ ਵਿਸ਼ੇਸ਼ ਰਾਈਟਰਾਂ ਦਾ ਜਿਹੜਾ ਲੇਖਕਾਂ ਦਾ ਬਕਾਇਦਾ ਉਹਨਾਂ ਨੇ ਗੋਲਡ ਮੈਡਲ ਦੇ ਕੇ ਜਿਹੜੇ ਆ ਉਹ ਸਨਮਾਨ ਕੀਤਾ ਲਗਭਗ ਇੱਦਾਂ ਦੇ ਲਗਭਗ 4 ਦਰਜਨ ਦੇ ਕਰੀਬ ਜਿਹੜੇ ਆ ਉਹ ਇੱਦਾਂ ਦੇ ਵਿਸ਼ੇਸ਼ ਜਿਹੜੇ ਵਿਅਕਤੀ ਆ ਉਹਨਾਂ ਨੂੰ ਡੇਰਾ ਸੱਚਖੰਡ ਵੱਲਾਂ ਦੇ ਵਿੱਚੋਂ ਗੋਲਡ ਮੈਡਲ ਦੇ ਕੇ ਜਿਹੜਾ ਉਹ ਸਨਮਾਨਿਤ ਕਰਕੇ ਜਿੱਥੇ ਉਹਨਾਂ ਦਾ ਉਤਸ਼ਾਹਿਤ ਬਣਾ ਉਹਨਾਂ ਨੂੰ ਉਤਸ਼ਾਹਿਤ ਕੀਤਾ ਉੱਥੇ ਜਿਹੜੇ ਨਵੇਂ ਲੇਖਕ ਸੀ ਉਹਨਾਂ ਲਈ ਉਹ ਇੱਕ ਪ੍ਰੇਰਨਾ ਸਰੋਤ ਬਣੇ। ਬਾਕੀ ਇੱਕ ਸੀ ਵੀ ਜਦੋਂ ਮੈਂ ਖੁਦ ਵੀ ਜਦੋਂ ਕਿਤੇ ਆਵਾਂ ਉਹਨੇ ਕਹਿਣਾ ਵੀ ਅੱਜ ਕੀ ਲਿਖ ਕੇ ਲੈ ਕੇ ਆਇਆ ਉਹ ਬਕਾਇਦਾ ਪੁੱਛਦੇ ਹੁੰਦੇ ਸੀ ਪੁੱਛ ਕੇ ਉਹਨਾਂ ਨੇ ਜਦੋਂ ਕੋਈ ਗੀਤ ਵਗੈਰਾ ਜਾਂ ਰਚਨਾ ਦੇਖਣੀ ਆ ਅਤੇ ਉਹਨਾਂ ਨੇ ਕਹਿਣਾ ਜੇ ਇਹਨੂੰ ਸਲਾਹ ਦੇਣੀ ਉਹਦੇ ਉੱਤੇ ਸਲਾਹ ਪੂਰੀ ਦੇਣੀ ਫਿਰ ਇੱਦਾਂ ਵੀ ਨਹੀਂ ਸੀ ਕਈ ਵਾਰੀ ਉਹਨਾਂ ਨੇ ਆਪਣੀ ਰਚਨਾ ਮਾਉਣੀ ਕਹਿਣਾ ਮੈਂ ਤਿੰਨ ਗੀਤ ਲਿਖੇ ਆ ਜਰਾ ਇਹਨਾਂ ਨੂੰ ਵੀ ਦੇਖੋ ਵੀ ਤੁਹਾਨੂੰ ਠੀਕ ਲੱਗਦੇ ਆ ਮਤਲਬ ਕਿ ਬਹੁਤ ਹੀ ਸਲਾਹੂ ਦੇ ਤੌਰ ਦੇ ਉੱਤੇ ਮੈਂ ਜਿਹੜਾ ਉਹਨਾਂ ਨੂੰ ਆਪਣਾ ਇਹ ਪ੍ਰੇਰਨਾ ਸਰੋਤ ਵੀ ਮੰਨਦਾ ਆਪਣੇ ਗੁਰੂ ਦੇ ਤੌਰ 'ਤੇ ਵੀ ਮੰਨਦਾ ਆਪਣੇ ਸਲਾਹੂ ਦੇ ਤੌਰ 'ਤੇ ਵੀ ਮੰਨਦਾ ਕਿਉਂਕਿ ਜਦੋਂ ਅਸੀਂ ਬੈਠ ਕੇ ਇੱਦਾਂ ਰਚਨਾਵਾਂ 'ਤੇ ਵਿਚਾਰ ਕਰਦੇ ਸੀ ਤਾਂ ਉਸ ਵੇਲੇ ਬਹੁਤ ਹੀ ਇੱਕ ਆਪਣਾ ਤਾਲਾ ਜਿਹੜਾ ਉੱਥੇ ਮਾਹੌਲ ਹੁੰਦਾ ਸੀ ਅਤੇ ਇੱਕ ਦੂਜੇ ਨੇ ਲਾਈਨਾਂ 'ਤੇ ਵਿਚਾਰ ਕਰ ਲੈਣ ਦਾ ਵਿਚਾਰ ਕਰ ਲੈਣੇ ਮਤਲਬ ਕਿ ਉਹ ਬੰਦੇ ਨੂੰ ਇਹ ਉਤਸ਼ਾਹਿਤ ਕਰਕੇ ਉਹਨਾਂ ਤੋਂ ਸਾਡੇ ਕੋਲੋਂ ਮੇਰੇ ਕੋਲ ਜੋ ਫਿਲਮਾਂ ਬਣਾਈਆਂ ਜੋ ਕੁਛ ਕੀਤਾ ਉਹਨਾਂ ਨੇ ਉਹਨਾਂ ਦੀ ਪ੍ਰੇਰਨਾ ਦੇ ਸਦਕਾ ਜਿਹੜਾ ਉਹ ਅਸੀਂ ਇੱਥੇ ਤੱਕ ਮਤਲਬ ਇਹ ਇੱਕ ਉਹਨਾਂ ਦੀ ਜਿਹੜੀ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ ਉਹਨਾਂ ਦੇ ਮਿਸ਼ਨ ਨੂੰ ਇੱਕ ਜਿਹੜੀ ਸੰਤ ਰਾਮਾਨੰਦ ਜੀ ਦੀ ਇਹ ਬਹੁਤ ਵੱਡੀ ਜਿਹੜੀ ਆ ਉਹ ਦੇਣ ਹੈ ਜੀ। ਇੱਕ ਸਾਲੋ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਘਟਨਾ ਯਾਦ ਆ ਰਹੀ ਹੈ ਕਿ ਜਿਹਨਾਂ ਦਾ ਜ਼ਿਕਰ ਵੀ ਆਉਂਦਾ ਕਿ ਕਵੀ ਅਮਰਨਾਥ ਕੌਸਤਵ ਜੀ ਕਿ ਉਹ ਕਪੂਰਥਲੇ ਵਿਖੇ ਜੋੜੇ ਗੰਢਣ ਦਾ ਕੰਮ ਕਰਿਆ ਕਰਦੇ ਸਨ ਔਰ ਕਵੀ ਸਨ ਬਹੁਤ ਅੱਛੇ ਅਤੇ ਉਹ ਆਪਣਾ ਕੰਮ ਕਰਦੇ ਸਨ ਕਵਿਤਾ ਰਚਦੇ ਸਨ ਔਰ ਹੋਰ ਉਹਨਾਂ ਦਾ ਕੋਈ ਆਪਣੇ ਜਿਹੜੀ ਉਹਨਾਂ ਦੀ ਕਵਿਤਾ ਸੀ ਉਹਦਾ ਪ੍ਰਚਾਰ ਕਰਨਾ ਉਸ ਵੱਲ ਉਹਨਾਂ ਦਾ ਕੰਮ ਦੇ ਵਿੱਚ ਲੱਗੇ ਹੋਏ ਆਪਣੇ ਕੰਮ ਰਚਨਾ ਕਰਨ ਦੇ ਵਿੱਚ ਉੱਧਰ ਪਾਸੇ ਉਹਨੂੰ ਉਹ ਧਿਆਨ ਨਹੀਂ ਦਿੰਦੇ ਸਨ ਜਾਂ ਲੋੜ ਨਹੀਂ ਸਮਝਦੇ ਸਨ ਅਤੇ ਉਹਨਾਂ ਦੀ ਪਛਾਣ ਸੰਤ ਮਹਾਰਾਜ ਰਾਮਾਨੰਦ ਜੀ ਨੇ ਕੀਤੀ ਔਰ ਪਛਾਣ ਕਰਨ ਤੋਂ ਬਾਅਦ ਦੇਖੋ ਕੈਸੇ ਪਾਰਖੂ ਸਨ ਸੰਤ ਰਾਮਾਨੰਦ ਮਹਾਰਾਜ ਜੀ ਕਿ ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਪਹਿਲਾਂ ਬੁੱਕ ਛਪਾਈ ਉਹਨਾਂ ਦੀ ਜੀ ਬੁੱਕ ਵੀ ਛਾਪੀ ਉਹਨਾਂ ਬੁੱਕ ਤੋਂ ਬਾਅਦ ਗੋਲਡ ਮੈਡਲ ਦਿੱਤਾ। ਪ੍ਰਿੰਸੀਪਲ ਸਾਹਿਬ ਅਗਲਾ ਸਵਾਲ ਮੈਂ ਆਪ ਜੀ ਨੂੰ ਕਰਨਾ ਚਾਹਾਂਗਾ ਕਿ ਸੰਤ ਰਾਮਾਨੰਦ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਕਿਹੜੇ ਕਿਹੜੇ ਮਹਾਂਪੁਰਸ਼ਾਂ ਦੀ ਸੰਗਤ ਦੇ ਵਿੱਚ ਰਹੇ ਸੇਵਾ ਦੇ ਵਿੱਚ ਰਹੇ ਔਰ ਉਹਨਾਂ ਦੀ ਸੇਵਾ ਭਾਵਨਾ ਕਿਸ ਤਰ੍ਹਾਂ ਦੀ ਸੀ? ਸੰਤ ਰਾਮਾਨੰਦ ਮਹਾਰਾਜ ਬਚਪਨ ਤੋਂ ਹੀ ਡੇਰਾ ਬੱਲਾਂ ਨਾਲ ਜੁੜੇ ਸੀ। ਸੰਤ ਰਾਮਾਨੰਦ ਜੀ ਦਾ ਜਿਹੜਾ ਪਿੰਡ ਆ ਉਹ ਬੱਲਾਂ ਹੀ ਆ ਜੀ
ਵੱਡੇ ਵਡੇਰੇ ਜਿਹੜੇ ਉਹ ਬੱਲਾਂ ਦੇ ਆ। ਔਰ 1910-11 ਦੇ ਵਿੱਚ ਸਤਿਗੁਰ ਸਵਾਮੀ ਭਲਦਾਸ ਮਹਾਰਾਜ ਦੇ ਹੁਕਮਾਂ ਦੇ ਨਾਲ ਇਹਨਾਂ ਦੇ ਜਿਹੜੇ ਵੱਡੇ ਵਡੇਰੇ ਆ ਉਹ ਪਿੰਡ ਰਮਦਾਸਪੁਰ ਗਏ ਸੀ। ਸੋ ਸੰਤ ਸਰਵਣ ਦਾਸ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਵੀ ਸੰਤ ਰਾਮਾਨੰਦ ਜੀ ਉਹਨਾਂ ਦੇ ਦਰਸ਼ਨ ਕਰਦੇ ਰਹੇ ਆ, ਉਹਨਾਂ ਤੋਂ ਪ੍ਰੇਰਨਾ ਲੈਂਦੇ ਰਹੇ ਆ। ਔਰ ਸੰਤ ਰਾਮਾਨੰਦ ਜੀ ਸੰਤ ਸਰਵਣ ਦਾਸ ਮਹਾਰਾਜ ਜੀ ਦੇ ਵਿਚਾਰਾਂ ਦੇ ਬਹੁਤ ਕਾਇਲ ਸੀ। ਸ਼ਾਇਦ ਇਹੀ ਕਾਰਨ ਸੀ ਕਿ ਉਹਨਾਂ ਦੇ ਦਿਲ ਦੇ ਵਿੱਚ ਕੌਮ ਦੇ ਪ੍ਰਤੀ ਆਪਣੀਆਂ ਸੇਵਾਵਾਂ ਦੇਣ ਦਾ ਜਿਹੜਾ ਪ੍ਰੇਮ ਉਹ ਠੱਠਾ ਮਾਰਦਾ ਸੀ। ਉਹਨਾਂ ਦੇ ਜਾਣ ਤੋਂ ਬਾਅਦ 11 ਜੂਨ 1972 ਤੋਂ ਸੰਤ ਹਰੀਦਾਸ ਜੀ ਮਹਾਰਾਜ ਜੀ ਉਹਨਾਂ ਨੂੰ ਇੱਥੇ ਡੇਰੇ ਲੈ ਕੇ ਆਏ ਆ। ਸੰਤ ਹਰੀਦਾਸ ਮਹਾਰਾਜ ਜੀ ਤੋਂ ਹੀ ਉਹਨਾਂ ਨੇ ਨਾਮਦਾਨ ਪ੍ਰਾਪਤ ਕੀਤਾ। ਸੰਤ ਹਰੀਦਾਸ ਮਹਾਰਾਜ ਦੇ ਜੀਵਨ ਕਾਲ ਵਿੱਚ ਹੀ ਉਹਨਾਂ ਨੇ ਸੰਤ ਗਰੀਬਦਾਸ ਮਹਾਰਾਜ ਦੇ ਨਾਲ ਦੀ ਕਮਾਨ ਦੇ ਥੱਲੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਵਾਰਾਨਸੀ ਦੇ ਵਿੱਚ ਸੇਵਾ ਨਿਭਾਈ ਆ। ਔਰ ਸੰਬੰਧਾਂ ਦੀ ਜਿੱਥੇ ਤੱਕ ਗੱਲ ਆ, ਮੈਨੂੰ ਇੱਕ ਘਟਨਾ ਯਾਦ ਆ, ਸ਼ਾਇਦ ਇੱਦਾਂ ਦੀ ਘਟਨਾ ਇਤਿਹਾਸ ਵਿੱਚ ਕਿਤੇ ਵਿਰਲੇ ਨੂੰ ਪ੍ਰਾਪਤ ਹੁੰਦੀ ਆ। ਸੰਤ ਹਰੀਦਾਸ ਮਹਾਰਾਜ ਮੰਦਰ ਦੇ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਖੱਬੇ ਹੱਥ ਜਿਹੜੇ ਪੁਰਾਣੇ ਆ ਸਾਡੇ ਜਿਹੜੀਆਂ ਸੰਗਤਾਂ ਗੁਰੂ ਦੀਆਂ ਲਾਡਲੀਆਂ ਸੰਗਤਾਂ ਆਉਂਦੀਆਂ ਜਾਂਦੀਆਂ ਸੀਆਂ, ਪਿੱਛੇ ਲੰਗਰ ਹਾਲ ਬਣਿਆ ਹੁੰਦਾ ਸੀ, ਉੱਤੇ ਟੀਨਾ ਪਾਣੀਆਂ ਹੁੰਦੀਆਂ ਸੀਆਂ ਤੇ ਅੰਦਰ ਵੜਦਿਆਂ ਨੂੰ ਪਤੂਤ ਦਾ ਦਰਖਤ ਹੁੰਦਾ ਸੀ, ਉੱਥੇ ਸਤਿਗੁਰ ਸਵਾਮੀ ਹਰੀਦਾਸ ਮਹਾਰਾਜ ਵਿਰਾਜਮਾਨ ਹੋਇਆ ਕਰਦੇ ਸੀ। ਮੇਰੇ ਘਟਨਾ ਤੋਂ ਕਹਿਣ ਦਾ ਭਾਵ ਆ ਕਿ ਸਮਰਪਣ ਜਾਂ ਸੇਵਾ ਜਾਂ ਗੁਰੂ ਦਾ ਆਦਬ ਕੀ ਹੁੰਦਾ ਹੈ ਉਹ ਸੰਤ ਰਾਮਾਨੰਦ ਤੋਂ ਸਿੱਖਿਆ ਜਾ ਸਕਦਾ ਸੀ। ਉਹਨਾਂ ਦੇ ਸੰਬੰਧਾਂ ਦਾ ਮੈਂ ਤਾਂ ਗੱਲ ਕਰਨ ਲੱਗਾ। ਮਹਾਰਾਜ ਬੈਠੇ ਆ, ਉਹਨਾਂ ਨੇ ਵਸਤਰ ਪਹਿਨੇ ਹੋ ਆ ਚਿੱਟੇ, ਪਗੜੀ ਪਹਿਨੀ ਹੋ ਆ, ਖੂੰਡਾ ਉਹਨਾਂ ਦੇ ਕੋਲ ਹਰ ਵੇਲੇ ਹੱਥ 'ਚ ਹੁੰਦਾ ਸੀ। ਉਹ ਜਿੱਦਾਂ ਹੀ ਬੈਠੇ ਆ ਅਤੇ ਸੰਤ ਰਾਮਾਨੰਦ ਜੀ ਮਹਾਰਾਜ ਕਮਰੇ 'ਚੋਂ ਆਏ ਆ ਅਤੇ ਉਹ ਦਲੀਏ ਦੀ ਸੇਵਾ ਲੈ ਕੇ ਆਏ ਆ। ਮਹਾਰਾਜ ਦਲੀਆ ਛਕਣ ਲੱਗੇ, ਜਦੋਂ ਦਲੀਆ ਛਕਣ ਲੱਗੇ ਤਾਂ ਅਚਾਨਕ ਕੁਛ ਉਹਨਾਂ ਦਿਨਾਂ ਦੇ ਵਿੱਚ ਸੰਤ ਹਰੀਦਾਸ ਜੀ ਮਹਾਰਾਜ ਕੁਛ ਬਿਮਾਰ ਚੱਲਦੇ ਸੀ। ਮਹਾਰਾਜ ਜਿੱਦਾਂ ਦਲੀਆ ਛਕਣ ਲੱਗੇ, ਮਹਾਰਾਜ ਜੀ ਨੂੰ ਹੁੱਥੂ ਆ ਗਿਆ। ਜਿੱਦਾਂ ਹੀ ਹੁੱਥੂ ਆਇਆ ਅਤੇ ਜੇ ਤਾਂ ਕੋਈ ਸਾਡੇ ਵਰਗਾ ਹੁੰਦਾ ਤਾਂ ਉਹ ਕੱਪੜਾ ਲੱਭਣ ਦੌੜਦਾ ਜਾਂ ਕੁਛ ਕਰਦਾ। ਮਹਾਰਾਜ ਰਾਮਾਨੰਦ ਨੇ ਬਹੁਤ ਵਧੀਆ ਇੱਕ ਸੋਝੀ ਦਾ ਕਹਿ ਲਓ, ਬੁੱਧੀਮਾਨੀ ਦਾ ਕਹਿ ਲਓ, ਪ੍ਰਦਰਸ਼ਨ ਕੀਤਾ। ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਬੈਠੇ ਆ, ਉਹਨਾਂ ਨੇ ਆਹ ਦੇਖਿਆ ਨਾ ਤਾਂ ਆਹ ਦੇਖਿਆ। ਜਿੱਦਾਂ ਹੀ ਮਹਾਰਾਜ ਜੀ ਨੇ ਜਿਹੜੇ ਹੁੱਥੂ ਆਉਣ 'ਤੇ ਰੇਸ਼ਾ ਕੀਤੀ, ਸਤਿਗੁਰ ਸਵਾਮੀ ਰਾਮਾਨੰਦ ਜੀ ਨੇ ਗੁਰੂ ਸਾਹਿਬ ਦੀ ਜਿਹੜੀ ਰੇਸ਼ਾ ਸੀ ਉਹ ਇੱਦਾਂ ਹੀ ਆਪਣੇ ਬੁੱਕ ਦੇ ਵਿੱਚ ਭਰ ਲਈ। ਮੈਂ ਇਸ ਸੇਵਾ ਨੂੰ ਇਹ ਸਮਝਦਾ ਹਾਂ, ਬਹੁਤ ਹੋਰ ਕੰਮ ਆ ਜਿਹੜੇ ਕੀਤੇ ਜਾ ਸਕਦੇ ਆ, ਬਹੁਤ ਕੁਛ ਹੋ ਰਿਹਾ ਸੰਤਾਂ ਦੀ ਵਡਿਆਈ ਦੇ ਵਿੱਚ। ਆਪਣਾ ਕੋਈ ਸੇਵਾਦਾਰ ਸੰਤਾਂ ਦੇ ਪ੍ਰਤੀ ਕਹਿ ਸਕਦਾ ਆ, ਮੇਰੇ ਸੰਬੰਧ ਇੱਦਾਂ ਆ ਉਹ ਇਹ ਕਹਿ ਸਕਦਾ ਆ, ਪਰ ਇੱਦਾਂ ਦੀ ਦੁਰਲੱਭ ਸੇਵਾ ਜਿਹੜੀ ਇੱਕਦਮ ਉਹਨਾਂ ਦੀ ਜਿਹੜੀ ਰੇਸ਼ਾ ਉਹ ਆਪਣੇ ਬੁੱਕ ਦੇ ਵਿੱਚ ਲੈ ਲੈਣੀ, ਮੈਂ ਸਮਝਦਾ ਇਹ ਆਮ ਗੱਲ ਨਹੀਂ, ਇਹ ਇੱਕ ਖਾਸ ਗੱਲ ਆ। ਉਹਦੇ ਬਾਅਦ ਮਹਾਰਾਜ ਨੇ ਕਿਹਾ ਵੀ ਰਾਮਾਨੰਦ ਨੂੰ, ਕਹਿੰਦੇ ਰਾਮਿਆ ਤੂੰ ਕੱਪੜਾ ਲੈ ਲੈਣਾ ਸੀ। ਅਤੇ ਮਹਾਰਾਜ ਹੱਸ ਕੇ ਕਹਿੰਦੇ ਗੁਰੂ ਜੀ ਕੱਪੜੇ ਲੈਣ ਦਾ ਤਾਂ ਟਾਈਮ ਹੀ ਨਹੀਂ ਸੀ ਬਚਿਆ, ਤੁਹਾਡੇ ਵਸਤਰਾਂ ਨਾਲੋਂ ਤੁਹਾਡੇ ਪਿਆਰ ਨਾਲੋਂ ਹੋਰ ਕੀ ਵਧੀਆ ਹੋ ਸਕਦਾ ਸੀ, ਕੋਈ ਗੱਲ ਨਹੀਂ ਤੁਹਾਡਾ ਆਸ਼ੀਰਵਾਦ ਚਾਹੀਦਾ। ਅੱਗੇ ਆਈਏ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ 6 ਫਰਵਰੀ 1982 ਤੋਂ ਡੇਰੇ ਦੀ ਸੇਵਾ ਸੰਭਾਲਦੇ ਆ। ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਕੰਮ ਆ, ਉਹਨਾਂ ਦਾ ਕੰਮ ਦੋ ਪਾਸਿਆਂ 'ਚ ਇੱਕ ਤਰ੍ਹਾਂ ਦਾ ਵੰਡਿਆ ਸੀ, ਡੇਰੇ ਦੇ ਸੰਚਾਲਕ ਵੀ ਸੀ, ਡੇਰੇ ਦੀ ਸਾਰੀ ਸੇਵਾ ਸੰਤ ਨਿਰੰਜਣ ਦਾਸ ਮਹਾਰਾਜ ਨਿਭਾਉਂਦੇ ਸੀ ਜੀ। ਸਾਰੀ ਸੇਵਾ ਚਾਹੇ ਲੰਗਰ ਦੀ ਹੋਵੇ ਉਹਨਾਂ ਨੇ ਬਰੋ ਤਿਆਰ ਕਰਾਉਣਾ, ਸੰਤ ਨਿਰੰਜਣ ਦਾਸ ਮਹਾਰਾਜ ਦੁੱਧ ਦੀ ਸੇਵਾ ਵੀ ਕਰਦੇ ਸੀ। ਇਹਨਾਂ ਨੇ ਗਰੀਬਦਾਸ ਮਹਾਰਾਜ ਦੀ ਬਨਾਰਸ ਦੀ ਯਾਤਰਾ ਦੇ ਦੌਰਾਨ ਸਾਰਾ ਡੇਰਾ ਵੀ ਸੰਭਾਲਣਾ, ਰਮਨਾ ਸੰਤਾਂ ਨੇ ਨਾਲ ਬਨਾਰਸ ਵੀ ਜਾਣਾ। ਔਰ ਇੱਕ ਦੋ ਘਟਨਾਵਾਂ ਮੈਂ ਕੁਛ ਇੱਦਾਂ ਦੀਆਂ ਦੇਖੀਆਂ। ਅਸੀਂ ਸਾਰਿਆਂ ਨੇ ਗੱਲ ਕੀਤੀ ਆ ਕਿ ਸੰਤ ਰਾਮਾਨੰਦ ਜੀ ਦੇ ਵਿੱਚ ਤਤਪਰਤਾ, ਕੰਮ ਦੇ ਪ੍ਰਤੀ ਸਮਰਪਣ ਇਹ ਬਹੁਤ ਸੀ। ਮੈਂ ਇਸ ਗੱਲ ਦਾ ਗਵਾਹ ਹਾਂ। ਗੁਰਦੇਵ ਦਾਸ ਜਿਹੜਾ ਕੀਰਤਨ ਕਰਦਾ ਹੈ, ਦਵਾਈਆਂ ਦੀ ਸੇਵਾ ਕਰਦਾ ਹੈ, ਇਹ ਬੈਠਾ ਸੀ। ਅਸੀਂ ਵੀ ਬਾਹਰ ਬੈਠੇ ਸੀ ਜਿੱਥੇ ਹੁਣ ਨਵੇਂ ਕਮਰੇ ਬਣੇ ਆ ਮੰਦਰ ਦੇ ਸੱਜੇ ਪੱਥ ਅੰਦਰ ਵੜਦਿਆਂ ਨੂੰ, ਜਿੱਥੇ ਹੁਣ ਵੀ ਚਾਹ ਪਾਣੀ ਚੱਲਦਾ। ਮਹਾਰਾਜ ਕਹਿੰਦੇ ਮਾਡਰ, ਮੈਂ ਕਿਹਾ ਹਾਂਜੀ। ਕਹਿੰਦੇ ਯਾਰ ਰਾਮੇ ਨੂੰ ਸੱਦ ਕੇ ਲਿਆ। ਮੈਂ ਕਿਹਾ ਮੈਨੂੰ ਮਿਲੇ ਨਹੀਂ, ਮੈਂ ਮੁੜਿਆ। ਗੁਰਦੇਵ ਜੀ ਨੂੰ ਕਿਹਾ ਜਾ ਲਿਆ ਸੱਦ ਕੇ ਫਲਾਣੇ ਕਮਰੇ 'ਚ ਬਣਿਆ। ਗੁਰਦੇਵ ਜੀ ਗਏ,
उन्होंने जाके महाराज ने आवाज दी, तो महाराज ने आ देखा ना तो आ देखा दवा सट पग दादा मधेड़ मारिया दवा सट आ गए। आके महाराज ने कहते हाँ जी गुरु जी याद किया, महाराज थोड़ा जहा तलक हो के बोले कहते रामिया तेन मैं काम किया सी किया नहीं, कहते अज तो मैं बैठा हाँ मैं सारा कुछ करी जाना, कल खुदा ना खासता कि कल्या काम करना पे की होगा। तो संत रामानंद महाराज जी ने हाथ जोड़ के गोडी भार हो के महाराज के चरणा से सिर रख के ऐद किया गुरु जी मैं तुम्हें वचन दिना अज तो बाद दिन हो रात हो मीह हो नेरी हो जिंदगी दे विच मैं कदी भी काम तो मूँह नहीं मोड़ूंगा। यही कारण है कि असी 48-48 घंटे उन्होंने नाल सफ़र किया और उन्होंने सेवा दे के असी खुद हैरान से भी जलंधर चलते आद जाके अपने बाले पहुँच गया दिल्ली पहुँच गया और जाके बुलंद शहर पहुँच गए उतों वापस आने फिर इन्होंने आने आद्या ने फुआड़े गए लैंटर तैयार है नहीं पैंता महाराज ने उत्थे ही सेवा शुरू करती। उन्होंने संबंध सन गरीबदास महाराज का उपरंत मौजूदा गद्दी सिंह साढ़े रब जी संत नंजा दास महाराज जी बेशक संत रामानंद जी उन्होंने चाचे के पुत्र ये संबंध नहीं सी इन्हों के उन्होंने संबंध एक गुरु चेले के विचकारे रहे जिन्ना आदब उन्होंने संत अपने गुरु ने हरिदास महाराज जी ने उन्ना सत्कार उन्होंने गुरु पिता गरीबदास जी ने दिता और उस तो बाद सत्कार उन्होंने मौजूदा गद्दी नशीन सतगुरु स्वामी नंजन दास महाराज के चरणा च अर्पित किया क्योंकि मैं अखी देखता सी मैं तो 6-6 बार भी एक दिहाड़ी चाहता से कई बार उन्होंने उपरों कमरे तो आना आके मंदिर की परिक्रमा करनी मंदिर की परिक्रमा करने के बाद जिथे सतगुरु स्वामी नरेंद्र दास महाराज विराजमान है चाहे कमरे में चाहे मंदिर के उन्होंने उन्होंने चरणा से नमस्कार करना और महाराज ने बकायदा महाराज रामानंद के पिठ से हाथ रख के आशीर्वाद देना। मैं ये समझदा हाँ कि इन तिने गुरगद्दियों के काल के संतां ने बहुत समर्पित हो के एक संत के तौर पर सेवा की उन्होंने आशीर्वाद पाया। इदा के मधुर संबंध अक्सर कई बार देखने को नहीं मिलते पर संत रामानंद जी इन गूढ़े संबंधों के लिए इन समर्पित संबंधों के लिए एक उदाहरण है जिहड़ी साढ़े दिलों के उत्ते एक छाप बन के सानू हमेशा मार्गदर्शन दिंदी आ कि संत दा जिहड़ा जीवन आ संत दा जिहड़ा जीवन पद्धर आ उहदा जिहड़ा समाजिक लाइफ आ जां उहदा गुरु दे प्रति जिहड़ा उह जे होवे तां इदां दा होवे। प्रिंसिपल साहब जिवें आप जी ने इह घटनावां दा जिक्र कीता ये घटनावां क्योंकि तुहाडियां नज़रां दे सामने वापरियां ने तुसीं अखीं देखियां ने ते इन्हां घटनावां दे विच्चों महाराज रामानंद जी दा गुरु पुरशां दे प्रति सेवा समर्पण और प्रेम और भावना उन्हां दे मन विच कैसी सी गुरु पुरशां दे प्रति वो बाखूबी सानू सारे दे सामने ये दृष्टमान हुंदी आ। संत महाराज लेखराज जी मैं अगला सवाल आप जी दे सन्मुख रखना चाहांगा कि संत रामानंद महाराज जी ने जिहड़ा उन्होंने जगतगुरु सतगुरु रविदास महाराज जी की विचारधारा दे प्रसार की गल सी वो केवल पंजाब तक सीमित नहीं रहा उहदी हदबंदी भारत दिया हदां तक भी असी सीमित नहीं कर सकते वो पूरे विश्व के उन्होंने जोड़ा प्रचार प्रसार से जगत गुरु सतगुरु रविदास महाराज जी की विचारधारा का महाराज जी ने किया उस संबंध में आप जी की कहना चाहो। मनवीर जी इस तरह आ सतगुरु गरीबदास महाराज जी के नाल पहले वो जिथे भारत दियां दूजियां स्टेटां दे विच जाके जगत गुरु सतगुरु रविदास महाराज जी दे विचारधारा उन्हां दे सत उपदेश संगतां तक पहुँचाउंदे रहे। उस तों बाद जदों भी सतगुरु गरीबदास महाराज जी विदेश यात्रा ते जांदे सी अक्सर सत्कारयोग संत रामानंद जी महाराज उन्हां दे नाल जाया करदे सी और जो कीर्तन दे संबंध विच सतपाल सालों उन्होंने आपां नूं विस्तारपूर्वक दस्या
ਜਦੋਂ ਸਤਸੰਗ ਕਰਦੇ ਸੀ, ਕੀਰਤਨ ਕਰਦੇ ਸੀ, ਤੇ ਉਹ ਜਿੱਦਾਂ ਸੁਰਤ ਸ਼ਬਦ ਦਾ ਜਦੋਂ ਮਿਲਾਪ ਹੋ ਜਾਂਦਾ ਇਸ ਤਰ੍ਹਾਂ ਉਹ ਮੰਤਰ ਮੁਗਧ ਸੰਗਤਾਂ ਵੀ ਹੋ ਜਾਂਦੀਆਂ ਸੀ ਤੇ ਉਹ ਆਪ ਵੀ ਅੰਤਰ ਆਤਮਾ ਤੋਂ ਜਦੋਂ ਕੀਰਤਨ ਕਰਦੇ ਸੀ ਫਿਰ ਸਮੇਂ ਦਾ ਵੀ ਨਹੀਂ ਸੀ ਅਭਾਵ ਹੁੰਦਾ। ਉਹਨਾਂ ਨੇ ਸਤਿਗੁਰੂ ਗਰੀਬ ਦਾਸ ਮਹਾਰਾਜ ਜੀ ਉਹਨਾਂ ਦੇ ਨਾਲ ਅਮੈਰੀਕਾ, ਕਨੇਡਾ, ਇੰਗਲੈਂਡ ਉੱਥੇ ਜਾ ਕੇ ਸੰਗਤਾਂ ਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਸੰਗਤਾਂ ਨੂੰ ਜੋ ਸਤਿਗੁਰੂ ਦਾਸ ਮਹਾਰਾਜ ਜੀ ਦੇ ਸੱਤ ਉਪਦੇਸ਼ ਹਨ, ਸੱਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ ਜੋੜਿਆ। ਉਪਰੰਤ ਜਦੋਂ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋਏ ਆ, ਫਿਰ ਉਹਨਾਂ ਨੇ ਇਹਨਾਂ ਦੇ ਨਾਲ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਪ੍ਰਭੂ ਭਗਤੀ, ਕੀਰਤਨ ਔਰ ਸਤਸੰਗ ਦੇ ਨਾਲ ਜੋੜਿਆ। ਅਗਲਾ ਸਵਾਲ ਪ੍ਰਿੰਸੀਪਲ ਸਾਹਿਬ, ਮੈਂ ਆਪ ਜੀ ਦੇ ਸਨਮੁਖ ਰੱਖਾਂਗਾ ਕਿ ਅਦਾਰਾ ਬੇਗਮਪੁਰਾ ਸ਼ਹਿਰ ਆਪ ਜੀ ਸ਼ੁਰੂਆਤੀ ਦੌਰ ਤੋਂ ਉਸ ਸੰਸਥਾ ਦੇ ਨਾਲ ਜੁੜੇ ਰਹੇ ਹੋ, ਉਸ ਸੰਸਥਾ ਨੂੰ ਸ਼ੁਰੂ ਕਰਨ ਦੇ ਪਿੱਛੇ ਮਹਾਰਾਜ ਜੀ ਦੀ ਕੀ ਸੋਚ ਸੀ ਡੇਰੇ ਦੀ, ਔਰ ਮਹਾਰਾਜ ਰਾਮਾਨੰਦ ਜੀ ਨੇ ਉਸ ਸੋਚ ਦੇ ਵਿਗਸਣ ਦੇ ਵਿੱਚ, ਮੌਲਣ ਦੇ ਵਿੱਚ, ਉਸ ਸੋਚ ਨੂੰ ਸਥਾਪਿਤ ਕਰਨ ਦੇ ਲਈ, ਉਸ ਸੰਸਥਾ ਨੂੰ ਖੜ੍ਹੀ ਕਰਨ ਦੇ ਲਈ ਕਿਸ ਪ੍ਰਕਾਰ ਦਾ ਯੋਗਦਾਨ ਦਿੱਤਾ? ਬੇਗਮਪੁਰਾ ਜਿਹੜਾ ਅਦਾਰਾ ਹੈ ਨਾ ਜੀ, ਇਹਦਾ ਸਿੱਧਾ ਸੰਬੰਧ ਜਿਹੜਾ ਆ ਉਹ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਦੇ ਨਾਲ ਆ ਜੀ, ਤੇ ਜਿਹਨੂੰ ਉਭਾਰਨ ਦੇ ਵਿੱਚ ਅਨੇਕਾਂ ਸੰਗਤਾਂ ਦਾ ਬਹੁਤ ਯੋਗਦਾਨ ਸੀ ਜੀ। ਅਨੇਕਾਂ ਸੰਗਤਾਂ ਸਤਿਗੁਰੂ ਗਰੀਬਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤਕਰੀਬਨ 8-10 ਸਾਲ ਪਹਿਲਾਂ ਤੋਂ ਹੀ ਇਹ ਬੇਨਤੀਆਂ ਕਰਦੇ ਹੁੰਦੇ ਸੀ ਜੀ, ਔਰ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਦੀ ਸੇਵਾ 'ਚ ਇੰਨੇ ਰੁੱਝੇ ਸੀ ਉੱਧਰ, ਜਦੋਂ ਗੱਲਬਾਤ ਚੱਲਣੀ ਸਾਰਿਆਂ ਨੇ ਕਰਨੀ। ਮੈਨੂੰ ਅੱਜ ਵੀ ਯਾਦ ਆ ਰਾਮ ਕਿਸ਼ਨ ਮਹਿਮੀ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ ਇਸ ਕੰਮ ਦੇ ਵਿੱਚ, ਪਿਆਰੇ ਲਾਲ ਮਡਾਰ ਜੀ, ਚਰਨਦਾਸ ਰੱਤੂ ਜੀ, ਅਨੇਕਾਂ ਨਾਂ ਆ ਜਿਹੜੇ ਮੈਂ ਕਹਿ ਸਕਦਾ ਜੀ, ਇਹਨੇ ਜ਼ੋਰ ਪਾਉਣਾ। ਜਦੋਂ ਮਹਾਰਾਜ ਨੇ ਕਿਹਾ, ਹੱਸ ਕੇ ਕਹਿ ਦੇਣਾ, ਅੱਛਾ ਕੋਈ ਨਹੀਂ, ਅੱਛਾ ਕੋਈ ਨਹੀਂ, ਤੂੰ ਨਹੀਂ ਕੀ ਕਰਨਾ, ਫਿਰ ਉਹਦੀ ਰਾਮਾਨੰਦ ਸੰਤਾਂ ਦੇ ਨਾਲ ਮੀਟਿੰਗ ਕਰਨੀ ਜੀ। ਮਹਾਰਾਜ ਜੀ ਤੁਸੀਂ ਹੁਣ ਮਹਾਰਾਜ ਗਰੀਬਦਾਸ ਸੰਤਾਂ ਦੇ ਚਰਨਾਂ 'ਚ ਬੇਨਤੀ ਕਰਿਓ। ਮਹਾਰਾਜ ਗਰੀਬਦਾਸ ਸੰਤ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਸੀ, ਔਰ ਇਹ ਵਾਕਿਆ ਵੀ ਮੇਰੀ ਹਾਜ਼ਰੀ ਦਾ ਆ ਬੇਗਮਪੁਰੇ ਦਾ। ਅਸੀਂ ਪ੍ਰਸ਼ਨ ਕੀਤਾ ਮਹਾਰਾਜ ਜੀ ਨੂੰ 92 ਪਹਿਲਾ ਸੰਮੇਲਨ ਜਦੋਂ ਰੱਖਿਆ ਦਸੰਬਰ 'ਚ, ਮਹਾਰਾਜ ਜੀ ਸੰਗਤਾਂ ਕਹਿੰਦੀਆਂ ਕਿ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਬਹੁਤ ਘੱਟ ਬੋਲਦੇ ਆ, ਤੁਸੀਂ ਇਹਦੇ ਬਾਰੇ ਕੁਛ ਕਿਰਪਾ ਕਰੋ, ਕੋਈ ਬਚਨ ਜਿਹੜੇ ਆ ਉਹ ਸਾਡੀ ਝੋਲੀ 'ਚ ਪਾਓ। ਮਹਾਰਾਜ ਗਰੀਬਦਾਸ ਮਹਾਰਾਜ ਹੱਸ ਪਏ। ਉਸ ਵੇਲੇ ਉਦਣ ਜਨਰਲ ਸੈਕਟਰੀ ਸੀਗੇ ਸਾਡੇ ਉਸੇ ਟਰੱਸਟ ਦੇ ਜਨਰਲ ਸੈਕਟਰੀ ਗੁਰਦੀਪ ਸਿੰਘ ਜੀ। ਸੰਤ ਕਹਿੰਦੇ ਗੁਰਦੀਪ ਚੱਲ ਫਿਰ ਮੈਨੂੰ ਵੀ ਦੋ ਮਿੰਟ ਦਾ ਟਾਈਮ ਦੇ ਦੇ। ਉਹਨਾਂ ਨੇ ਟਾਈਮ ਦਿੱਤਾ ਅਤੇ ਮਹਾਰਾਜ ਸਟੇਜ 'ਤੇ ਆਏ, ਮਾਈਕ ਉਹਨਾਂ ਦੇ ਚਰਨਾਂ 'ਚ ਰੱਖਿਆ। ਮਹਾਰਾਜ ਨਾਲੇ ਆਲਾ ਦੁਆਲਾ ਦੇਖਦੇ ਆ, ਨਾਲੇ ਥੋੜ੍ਹਾ ਜਿਹਾ ਮੁਸਕਰਾਏ ਸੰਗਤਾਂ ਵੱਲ ਦੇਖ ਕੇ, ਅਤੇ ਮਹਾਰਾਜ ਕਹਿਣ ਲੱਗੇ ਗੁਰੂ ਪਿਆਰੀ ਸਤਸੰਗ ਜੀ, ਤੁਸੀਂ ਇਹ ਜਨਮ ਦਿਨ ਮਨਾਇਆ ਜਾਂ ਗੁਰੂ ਸਾਹਿਬ ਨੂੰ ਯਾਦ ਕੀਤਾ, ਮੈਨੂੰ ਬਹੁਤ ਖੁਸ਼ੀ ਆ, ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਤੁਹਾਡੀਆਂ ਭਾਵਨਾਵਾਂ ਪੂਰੀਆਂ ਹੋਣ। ਪਰ ਕਹਿੰਦੇ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ ਕਿ ਸੰਗਤਾਂ ਕਹਿੰਦੀਆਂ ਸੰਤ ਗਰੀਬਦਾਸ ਜੀ ਬਹੁਤ ਘੱਟ ਬੋਲਦੇ ਆ, ਅਤੇ ਮਹਾਰਾਜ ਹੱਸ ਕੇ ਕਹਿੰਦੇ ਮੇਰੇ ਗੁਰੂ ਪਿਤਾ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਜੀ ਦੇ ਮੈਨੂੰ ਦੋ ਹੁਕਮ ਸੀ ਜੀ, ਕਹਿੰਦੇ ਇੱਕ ਸਿਮਰਨ ਕਰਨਾ, ਇੱਕ ਸਮਾਜ ਸੇਵਾ ਕਰਨੀ। ਤੁਸੀਂ ਹੁਣ ਮੈਨੂੰ ਦੱਸੋ ਇਹਦੇ ਵਿੱਚ ਬੋਲਣ ਦੀ ਕਿਹੜੀ ਲੋੜ ਆ, ਇਹਦੇ ਵਿੱਚ ਬੋਲਣ ਦੀ ਕੀ ਲੋੜ ਆ ਜੀ? ਸੋ ਵਾਕਿਆ ਹੀ ਸੰਤ ਗਰੀਬਦਾਸ ਮਹਾਰਾਜ ਦੇ ਜੀਵਨ ਕਾਲ ਨੂੰ ਯਾਦ ਕੀਤਾ ਜਾਵੇ ਤਾਂ ਇਹ ਗੱਲ ਬਾਬਰ ਕੇ ਸਾਹਮਣੇ ਆਉਂਦੀ ਆ
ਐਨ ਉੱਭਰ ਕੇ ਸਾਹਮਣੇ ਆਉਂਦੀ ਆ ਕਿ ਉਹਨਾਂ ਨੇ ਜਿਹੜੇ ਪੂਰਨੇ ਪਾਏ ਆ ਉਹ ਅੱਜ ਦੁਨੀਆਂ ਦੇ ਉੱਤੇ ਉਹਨਾਂ ਦੀ ਯਾਦ ਦੀਆਂ ਮਹਿਕਾਂ ਵੰਡਦੇ ਆ। ਔਰ ਉਹਨਾਂ ਨੇ ਜਦੋਂ ਇਹ ਮਤਾ ਮਨਜ਼ੂਰ ਕਰ ਲਿਆ, ਇਹ ਬਲਵੀਰ ਸਿੰਘ ਸੀ ਲੰਬੜਦਾਰ ਰੇੜੂ ਦੇ, ਉਹਨਾਂ ਨਾਲ ਸੰਪਰਕ ਕੀਤਾ ਗਿਆ, ਉਹਨਾਂ ਨੂੰ ਜਾ ਕੇ ਕਿਹਾ, ਉਹ ਕਹਿੰਦਾ ਧੰਨ ਭਾਗ ਜੇ ਬੱਲਾਂ ਵਾਲੇ ਸੰਤ ਸਾਡੇ ਅਤੇ ਮਿਹਰਬਾਨੀ ਕਰਨ, ਉਹਨਾਂ ਨੇ ਇਹ ਜਗ੍ਹਾ ਦਿੱਤੀ ਸਾਨੂੰ। ਮਹਾਰਾਜ ਨੇ ਜਗ੍ਹਾ ਲੈਣ ਤੋਂ ਬਾਅਦ ਕਈ ਗੱਲਾਂ ਬਾਤਾਂ ਹੋਈਆਂ, ਮਹਾਰਾਜ ਨੇ ਮਨ ਬਣਾਇਆ ਕਿ ਪ੍ਰੈਸ ਇੱਥੇ ਲੱਗੂਗੀ। ਸੋ ਅਖੀਰ ਮਹਾਰਾਜ ਨੇ ਸਾਰੇ ਸਾਧੂ ਸੰਤ ਸਮਾਜ ਨੂੰ ਬੁਲਾਇਆ। ਮਹਾਰਾਜ ਨੇ 23 ਜਨਵਰੀ 1991 ਨੂੰ ਬੇਗੋਪੁਰਾ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ। 15 ਅਗਸਤ 1991 ਨੂੰ ਪਹਿਲਾ ਪੇਪਰ ਛਪਵਾ ਕੇ ਇਹ ਜਿਹੜਾ ਬੇਗੋਪੁਰੇ ਦੇ ਲਈ ਜਾਰੀ ਕੀਤਾ। ਸੋ ਸੰਤ ਗਰੀਬਦਾਸ ਮਹਾਰਾਜ ਜੀ ਨੇ ਬੇਗੋਪੁਰੇ ਦੀ ਸੇਵਾ ਦੇ ਵਿੱਚ ਯੋਗਦਾਨ ਜਿਹੜਾ ਆ ਉਹ ਸੰਤ ਰਾਮਾਨੰਦ ਜੀ ਦਾ ਬਹੁਤ ਆ। ਇਸ ਬਿਲਡਿੰਗ ਨੂੰ ਬਣਾਉਣ ਤੋਂ ਬਾਅਦ ਇਹਨੂੰ ਸੰਭਾਲਣਾ, ਮੋੜਲੀ ਬਿਲਡਿੰਗ ਲੈਣੀ, ਜਗ੍ਹਾ ਲੈਣੀ, ਚਾਰ ਕਨਾਲ ਉਹਦੀ ਸਾਰੀ ਕਰਨੀ। ਔਰ ਜਿੱਦਾਂ ਹੀ ਸੰਤ ਗਰੀਬਦਾਸ ਮਹਾਰਾਜ ਜਾਂਦੇ ਆ, 4,75,000 ਕੁਛ ਰੁਪਏ ਦੀ 4-ਕਲਰ ਪ੍ਰਿੰਟਿੰਗ ਮਸ਼ੀਨ ਲਿਆ ਕੇ ਤੇਰੇ ਬੱਲਾਂ ਵੱਲੋਂ ਸੰਤ ਨਿਰੰਜਣ ਦਾਸ ਮਹਾਰਾਜ ਨੇ ਸੰਤ ਰਾਮਾਨੰਦ ਜੀ ਦੇ ਹੱਥੀ ਬੇਗੋਪੁਰਾ ਨੂੰ ਭੇਂਟ ਕੀਤੀ। ਉਹ ਅੱਜ ਵੀ ਜਿਹੜਾ ਪੇਪਰ ਛਪਦਾ ਉਹਦੇ ਵਿੱਚ ਆ। ਮੈਂ ਇਹ ਗੱਲ ਕਹਿ ਸਕਦਾ ਸੰਤ ਰਾਮਾਨੰਦ, ਅਸੀਂ ਉਹਨਾਂ ਨੂੰ ਕਈ ਅਲੰਕਾਰਾਂ ਨਾਲ ਬੁਲਾਉਂਦੇ ਹਾਂ, ਉਹ ਮਹਾਨ ਵਿਦਵਾਨ ਸੀ ਬਿਲਕੁਲ, ਦੂਰ ਦ੍ਰਿਸ਼ਟੀਮਾਨ ਸੀ ਬਿਲਕੁਲ, ਗੱਲ ਸਹੀ ਆ। ਪਰ ਉਹ ਇੱਕ ਇਹ ਡੂੰਘੀ ਸੋਚ ਵੀ ਰੱਖਦੇ ਸੀ ਕਿ ਅੱਜ ਸੰਤ ਸਮਾਜ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਦਾ ਸਹੀ ਅਰਥਾਂ ਵਿੱਚ ਗਿਆਨ ਸੰਗਤਾਂ ਨੂੰ ਹੋਵੇ, ਇਹ ਵੱਧ ਤੋਂ ਵੱਧ ਸਮੇਂ ਦੀ ਲੋੜ ਆ। ਇਹੀ ਕਾਰਨ ਆ ਕਿ ਸੰਤ ਰਾਮਾਨੰਦ ਜੀ ਬੇਗੋਪੁਰੇ ਦੇ ਬਤੌਰ ਸੇਵਾਦਾਰ, ਬਤੌਰ ਲੇਖਕ ਕੰਮ ਕਰਦੇ ਰਹੇ। ਔਰ 2000 ਦੇ ਵਿੱਚ ਇਹ ਪਹਿਲਾਂ ਬੇਗੋਪੁਰਾ ਸੀ, ਫਿਰ ਇਹਦੇ ਬਾਅਦ ਸਾਡੀ ਹਾਜ਼ਰੀ 'ਚ ਇਹ ਬੇਗੋਪੁਰਾ ਪਰਿਵਾਰ ਬਣਿਆ। ਉਹਦੇ ਬਾਅਦ 2000 ਦੇ ਵਿੱਚ ਜੁਲਾਈ 'ਚ ਇਹ ਬੇਗੋਪੁਰਾ ਸ਼ਹਿਰ ਬਣਿਆ। ਉਦੋਂ ਫਿਰ ਸੰਤ ਰਾਮਾਨੰਦ ਮਹਾਰਾਜ ਇਹਦੇ ਮੁੱਖ ਸੰਪਾਦਕ ਬਣੇ। ਸੰਤ ਰਾਮਾਨੰਦ ਜੀ ਆਖਰੀ ਸਮੇਂ ਤੱਕ ਇਸ ਬੇਗੋਪੁਰਾ ਪੱਤਰਕਾਰ ਸਪਤਾਹਿਕ, ਬੇਗੋਪੁਰਾ ਸ਼ਹਿਰ ਪੱਤਰਿਕਾ ਦੇ ਸੰਪਾਦਕ ਦੇ ਤੌਰ ਤੇ ਵਿਚਰਦੇ ਰਹੇ। ਉਹਨਾਂ ਦਾ ਜਿਹੜਾ ਯੋਗਦਾਨ ਆ ਉਹ ਮੈਂ ਇਹ ਕਹੂੰਗਾ ਇੱਕ ਅਥਾਹ ਯੋਗਦਾਨ ਹੈ। ਉਹਨਾਂ ਦਾ ਇੱਕ ਯੋਗਦਾਨ ਭੁੱਲਣ ਯੋਗ ਨਹੀਂ ਹੈ, ਉਹਨਾਂ ਦਾ ਯੋਗਦਾਨ ਇੱਕ ਮਾਰਗਦਰਸ਼ਕ ਆ। ਜਿੱਦੀ ਉਹਨਾਂ ਦੀ ਸੋਚ ਸੀ, ਜਿੱਦੀ ਉਹਨਾਂ ਨੇ ਕੰਮ ਕੀਤੇ, ਉਹਨਾਂ ਨੂੰ ਜਿਹੜੀ ਸਾਡੀ ਉਪਾਵਰੀ ਨਹੀਂ ਕਿ ਅਸੀਂ ਉਹਦੀ ਸਲਾਹਨਾ ਕਰੀਏ, ਅਸੀਂ ਜਿਸ ਵੀ ਨਜ਼ਰੀਏ ਨਾਲ ਦੇਖਦੇ ਹਾਂ ਉਹਨਾਂ ਦਾ ਨਜ਼ਰੀਆ ਉਦੋਂ ਕਿਤੇ ਬਹੁਤ ਵੱਡਾ ਸੀ। ਸਾਧੂ ਸਾਹਿਬ, ਮੈਂ ਆਪ ਜੀ ਦੇ ਸਨਮੁਖ ਇਹ ਸਵਾਲ ਰੱਖਾਂਗਾ ਕਿ ਜਿਵੇਂ ਮਹਾਰਾਜ ਜੀ ਇੱਕ ਪਾਸੇ ਇਸ ਪੱਤਰਿਕਾ ਦੇ ਰਾਹੀਂ ਗੁਰੂ ਮਹਾਰਾਜ ਜੀ ਦੀ ਜੋ ਵਿਚਾਰਧਾਰਾ ਹੈ ਉਹਨੂੰ ਸੰਗਤਾਂ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਨੇ, ਅਤੇ ਦੂਸਰੇ ਪਾਸੇ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਦੇ ਵੱਲੋਂ ਜਿਹੜੇ ਵਿੱਦਿਅਕ ਅਦਾਰੇ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ ਦੇ ਜੀਵਨ ਕਾਲ ਤੋਂ ਜਦੋਂ ਕਿ ਉਹਨਾਂ ਨੇ ਵਿੱਦਿਆ ਦਾ ਮਹੱਤਵ ਸੰਗਤਾਂ ਦੇ ਵਿੱਚ ਦਰੜਾਇਆ ਔਰ ਉਸੇ ਪਰੰਪਰਾ ਨੂੰ ਲੈ ਕੇ ਡੇਰਾ ਸੱਚਖੰਡ ਬੱਲਾਂ ਗੱਦੀ ਨਸ਼ੀਨ ਜਿਵੇਂ ਜਿਵੇਂ ਇਸ ਡੇਰੇ ਦੇ ਰਹੇ ਮਹਾਂਪੁਰਸ਼, ਉਹਨਾਂ ਨੇ ਉਸੇ ਵਿਚਾਰਧਾਰਾ ਨੂੰ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਨੂੰ ਵੀ ਪਹਿਲ ਦਿੱਤੀ। ਉਸ ਪਰੰਪਰਾ ਦੇ ਵਿੱਚ ਵਿੱਦਿਅਕ ਅਦਾਰਿਆਂ ਦੇ ਨਿਰਮਾਣ ਔਰ ਉਹਨਾਂ ਦੇ ਸੰਚਾਲਨ ਦੇ ਵਿੱਚ ਮਹਾਰਾਜ ਰਾਮਾਨੰਦ ਜੀ ਦਾ ਕਿਸ ਪ੍ਰਕਾਰ ਦਾ ਯੋਗਦਾਨ ਸੀ? ਬਲਵੀਰ ਜੀ, ਬ੍ਰਹਮ ਗਿਆਨੀ ਸੰਤ ਸਰਵਣ ਦਾਸ ਜੀ ਉਹ ਵਿੱਦਿਆ ਦੇ ਜਿਹੜਾ ਮਹੱਤਵ ਆ ਜੀ, ਜਾਂ ਸਾਡੇ ਸਮਾਜ ਨੂੰ ਵਿੱਦਿਆ ਦੀ ਕੀ ਲੋੜ ਆ ਜੀ, ਉਹਨੂੰ ਭਲੀ ਭਾਂਤ ਜਾਣਦੇ ਸੀ। ਬਹੁਤ ਹੀ ਦੂਰ ਦ੍ਰਿਸ਼ਟੀ ਵਾਲਾ ਜਿਹੜਾ ਉਹਨਾਂ ਦਾ ਇਹ ਕਾਰ ਸੀ ਜੀ, ਤੇ ਉਹਨਾਂ ਨੇ ਡੇਰੇ ਦੇ ਵਿੱਚ ਪ੍ਰਮੁੱਖਤਾ ਦੇ ਉੱਤੇ ਨਾ ਜੀ ਜਿਹੜੀ ਸਿੱਖਿਆ ਹੈ ਉਹ ਸ਼ੁਰੂਆਤ ਕੀਤੀ ਜੀ। ਕਹਿੰਦੇ ਵੀ ਜਦੋਂ ਉਹ ਕਰਦੇ ਪਾਉਂਦੇ ਸੀ ਉਹਦੇ ਸਾਡੇ ਕੋਲ ਸਾਧਨ ਬਹੁਤ ਸੀਮਤ ਹੀ ਹੁੰਦੇ ਸੀ ਜੀ, ਤਾਂ ਉਹ ਥੱਲੇ ਧਰਤੀ ਦੇ ਉੱਤੇ ਦਾ ਹੱਥ ਨਾਲ ਸਾਫ਼ ਕਰਕੇ, ਜਿੱਦਾਂ ਹੁਣ ਤੋਂ ਬਾਅਦ 'ਚ ਫੱਟੀਆਂ ਆ ਗਈਆਂ ਹੋਰ ਬਹੁਤ ਕੁਛ ਆ ਗਿਆ, ਉਹ ਹੱਥ ਮਾਰ ਕੇ ਇਹਦਾ ਸਾਫ਼ ਕਰਕੇ ਉਹਦੇ ਉੱਤੇ ਅੱਖਰ ਪਾ ਕੇ ਬੱਚਿਆਂ ਨੂੰ ਅੱਖਰ ਗਿਆਨ, ਸ਼ਬਦ ਗਿਆਨ, ਜਿਹੜਾ ਇੱਦਾਂ ਜਿਹੜੀ ਪ੍ਰੇਰਨਾ ਦਿੰਦੇ ਹੁੰਦੇ ਸੀ। ਸੋ ਇਹ ਜਿਹੜੀ ਸਿੱਖਿਆ ਦੇਣ ਦੀ ਗੱਲ ਆ ਜਾਂ ਵਿੱਦਿਅਕ ਵਿੱਦਿਆ ਜੋ
खजाना जो वंडन की गल आ स्वामी सरवण दास जी महाराज जी ने अपने जीवन काल के ऐदा शुरू करते। उन्होंने तो बाद जिदा जिदा लड़ी चलती गई जेड़े जेड़े महापुरश गद्दी नशीन होंगे गए जिन्होंने मुखी तौर के उत्ते डेरे कार्ज न संभालिया उन्होंने इसे तरह की जी परंपरा से वह किसी ना किसी रूप के जारी रखी जिमें संगत डेरे के आनिया उन्होंने बच्चों सिक्ख्या ग्रहण कराने स्कूल भेजने लिए पढ़ाई के प्रेरणा उदा की प्रेरणा देंदे रहे क्योंकि ये महापुरुष सारे यही सिक्ख्या देंगे सी कि विद्या बिना साड़ी गति नहीं क्योंकि जे साडे को ज्ञान हो सिक्ख्या होगी तो आप जो कुछ भी गां जो अपना जीवन जो पद्धर आ सुधार सकेंगे उन्होंने आप उच्चा कर सकते हैं। यही कारण है कि साडे जो पहला बजुर्ग आ उन्होंने कुछ ना कुछ डेरे ने जुड़ के इन्होंने कोई ना कोई इदा जो ज्ञान है वह प्राप्त करके जो विदेशों में जाके भी जो अपना यह नाम बनाया अपने परिवार का जरा वो जीवन पद्धर है जरा वो उच्चा किया डेरे ने डेरे के महापुरशा ने इसे लड़ी ने होर मंजिले मकसूद तक पहुँचाने के लिए 2006 के हरियाबाद विखे फगवाड़े विखे संत सरवणदास जी मॉडल स्कूल जरा CBSE पैटर्न के उ प्लस टू तक जो चालू किया वह एक बहुत ही वीड्डी जी एक साढ़े समाज में जी एक बहुत वीड्डी ये देन है। हुण इन्हां दे विच जिहड़े संत रामानंद जी दा आपां जे योगदान देखदे आ क्योंकि संत रामानंद जी जिहड़े आ उह गद्दी दे प्रमुख नहीं विच कदे आए पर उहनां ने जिहड़े जिहड़े प्रमुखां दे नाल कार्ज कीता जिहड़े जिहड़े संतां महापुरशां नाल कार्ज कीता उहनां दे विच बतौर जदों कीर्तन बतौर प्रचारक जदों गल करदे हुंदे सी तां उह विद्या दी प्रमुखता दे उत्ते संगतां नूं जिहड़ी उह बहुत प्रेरणा देंदे सी जानकारी देंदे सी अपने बच्चों पढ़ाई दे विच रुचित करन दे लई वो कहंदे सी वी तुसीं खाना घट कर लो होर कम घट कर लो होर खर्चे घटा लो पर जिहड़े बच्चे आ बच्चों सिक्ख्या दा जिहड़ा गहना आ वो जरूर दो। ये एक उन्होंने जाने बहुत ही वड्डी इह जिहड़ी सी संगतां जिहड़ी आ उन्होंने जिहड़े चाहे वह कीर्तन करदे कोई बचन कर जांदे सी प्रवचन कर दिंदे जां उदां कितें प्रवचन कर दिंदे सी संगतां उन्हां नूं अपना आलाही ਇਹ ਹੁਕਮ ਮੰਨ ਕੇ ਇਹ ਕਰਦੇ ਅਸੀਂ ਹਾਂ। ਇਸੇ ਕਾਰਨ ਇੱਕ ਕਈ ਵਾਰੀ ਇੱਦਾਂ ਗੱਲ ਚੱਲਦੀ ਵੀ ਹੁੰਦੀ ਆ ਵੀ ਜਿਹੜੇ ਸੰਗਤਾਂ ਡੇਰਾ ਸੱਚਖੰਡ ਬੱਲਾਂ ਨਾਲ ਜੁੜੀਆਂ ਆ ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਜਿਹੜਾ ਆ ਉਹ ਕਾਫ਼ੀ ਜਿਹੜਾ ਉਹ ਸੁਧਾਰ ਆ ਉਹ ਕਿਤੇ ਨਾ ਕਿਤੇ ਜਿਹੜੀ ਗੱਲ ਆ ਉਹ ਮਹਾਂਪੁਰਸ਼ਾਂ ਦੀ ਜਿਹੜੀ ਆ ਉਹ ਸਿੱਖਿਆ ਦੀ ਜਿਹੜੀ ਆ ਉਹ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਦੇਣ ਹੈ ਜੀ। ਇੱਕ ਸਾਲੋ ਸਾਹਿਬ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਕਿ ਜਿੱਥੇ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਜਿਵੇਂ ਆਪ ਜੀ ਨੇ ਦੱਸਿਆ ਕਿ ਸਿੱਖਿਆ 'ਤੇ ਬੜਾ ਜ਼ੋਰ ਦਿਆ ਕਰਦੇ ਸਨ ਪਰ ਮੈਨੂੰ ਯਾਦ ਆ ਰਿਹਾ ਕਿ ਸਾਡੇ ਦਾਦੀ ਜੀ ਉਹਨਾਂ ਦਾ ਪਿੰਡ ਸ਼ਾਮ 84 ਦੇ ਨੇੜੇ ਸੀ ਔਰ ਬਜ਼ੁਰਗ ਦੱਸਦੇ ਹੁੰਦੇ ਕਿ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਜਦੋਂ ਨਗਰਾਂ ਦੇ ਵਿੱਚ ਭਰਮਣ ਕਰਦੇ ਹੋਏ ਕਈ ਵਾਰ ਅਕਸਰ ਉੱਧਰ ਵੀ ਜਾਇਆ ਕਰਦੇ ਸਨ ਅਤੇ ਬਜ਼ੁਰਗ ਦੱਸਦੇ ਕਿ ਮੇਰੇ ਦਾਦੀ ਜੀ ਇਹ ਗੱਲ ਕਿਹਾ ਕਰਦੇ ਸਨ ਕਿ ਸਾਨੂੰ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਇਸ ਤਰ੍ਹਾਂ ਧਰਤੀ ਦੇ ਉੱਪਰ ਮਿੱਟੀ ਵਿਛਾ 35 ਅੱਖਰੀ ਲਿਖਣੀ ਸਿਖਾਇਆ ਕਰਦੇ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ। ਅਗਲਾ ਸਵਾਲ ਮਹਾਰਾਜ ਜੀ ਮੈਂ ਆਪ ਜੀ ਦੇ ਸਨਮੁਖ ਕਰਨਾ ਚਾਹਾਂਗਾ ਕਿ ਗੁਰੂ ਘਰਾਂ ਦੀ ਉਸਾਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਸੰਬੰਧਿਤ ਗੁਰੂ ਘਰਾਂ ਦੀ ਉਸਾਰੀ ਪੰਜਾਬ ਵਿੱਚ ਭਾਰਤ ਵਿੱਚ ਜਾਂ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਗੁਰੂ ਘਰਾਂ ਦੀ ਉਸਾਰੀ ਦੇ ਵਿੱਚ ਕਿਸ ਪ੍ਰਕਾਰ ਦਾ ਯੋਗਦਾਨ ਮਹਾਰਾਜ ਰਾਮਾਨੰਦ ਜੀ ਦਾ ਰਿਹਾ? ਮਲਵੀਰ ਜੀ ਇਸ ਤਰ੍ਹਾਂ ਹੈ ਜਦੋਂ ਸਤਿਗੁਰੂ ਗਰੀਬ ਦਾਸ ਜੀ ਮਹਾਰਾਜ ਵਿਦੇਸ਼ਾਂ ਦੇ ਵਿੱਚ ਗਏ ਜੀ ਕਿਉਂਕਿ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ ਇਹਨਾਂ ਮਹਾਂਪੁਰਸ਼ਾਂ ਨੇ ਪ੍ਰਭੂ ਭਗਤੀ ਔਰ ਜਗਤ ਗੁਰੂ ਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਔਰ ਸੰਗਤਾਂ ਨੂੰ ਇਹੀ ਉਪਦੇਸ਼ ਦਿੰਦੇ ਸਨ ਕਿ ਆਪਣੇ ਬੱਚਿਆਂ ਨੂੰ ਵਿੱਦਿਆ ਪੜ੍ਹਾਓ ਅਤੇ ਗੁਰੂ ਚਰਨਾਂ ਦੇ ਨਾਲ ਜੁੜੋ ਜੀ ਜੋ ਜੀਵਨ ਦੀਆਂ ਬੁਰਾਈਆਂ ਆ ਉਹਨਾਂ ਦਾ ਤਿਆਗ ਕਰੋ ਇਹ ਉਹਨਾਂ ਮਹਾਂਪੁਰਸ਼ਾਂ ਦਾ ਮਿਸ਼ਨ ਉਪਦੇਸ਼ ਸੀ। ਸਤਿਗੁਰੂ ਗਰੀਬ ਦਾਸ ਮਹਾਰਾਜ ਜੀ ਵਿਦੇਸ਼ਾਂ 'ਚ ਗਏ ਅਤੇ ਭਾਰਤ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ
ਇਹ ਇੱਕ ਵਿਚਾਰਧਾਰਾ ਸੀ ਵੀ ਅਸੀਂ ਗੁਰੂ ਘਰ ਦਾ ਜੋ ਨੀਂਹ ਪੱਥਰ ਹੈ ਉਹ ਡੇਰਾ ਸੰਤ ਸਰਬੰਧ ਦਾ ਜੀ ਸੱਚਖੰਡ ਪੱਲਾਂ ਦੇ ਮਹਾਂਪੁਰਸ਼ਾਂ ਦੇ ਪਾਸੋਂ ਰਖਵਾਉਣਾ ਜੀ ਇੱਕ ਲਹਿਰ ਸੀ ਇਹ ਉਹ ਅੱਜ ਵੀ ਹੈ ਜੀ ਜਦੋਂ ਗੁਰੂ ਮਹਾਰਾਜ ਜੀ ਵਿਦੇਸ਼ਾਂ 'ਚ ਗਏ ਨਾਲ ਮਹਾਰਾਜ ਜੀ ਸੰਤ ਰਾਮਾਨੰਦ ਜੀ ਗਏ ਅਤੇ ਜਦੋਂ ਆਪਾਂ ਉਹਨਾਂ ਦੀ ਜਿਹੜੀ ਯਾਤਰਾ ਵਿਦੇਸ਼ ਯਾਤਰਾ ਪੜ੍ਹਦੇ ਹਾਂ ਉੱਥੋਂ ਸਾਨੂੰ ਵੀ ਸਾਰਾ ਕੁਛ ਪ੍ਰਾਪਤ ਹੁੰਦਾ ਵੀ ਕਿੱਥੇ ਕਿੱਥੇ ਗੁਰੂ ਮਹਾਰਾਜ ਜੀ ਨੇ ਜਾ ਕੇ ਆਪਣੇ ਕਰ ਕਮਲਾਂ ਦੁਆਰਾ ਗੁਰੂ ਘਰਾਂ ਦੇ ਨੀਂਹ ਪੱਥਰ ਰੱਖੇ ਸਕੂਲਾਂ ਦੇ ਨੀਂਹ ਪੱਥਰ ਰੱਖੇ ਕਾਲਜਾਂ ਦੇ ਨੀਂਹ ਪੱਥਰ ਰੱਖੇ ਔਰ ਅੱਜ ਜਦੋਂ ਅਸੀਂ ਇਹ ਦੇਖ ਰਹੇ ਹਾਂ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਪਹਿਲੇ ਸਤ ਮਹਾਰਾਜ ਰਾਮਾਨੰਦ ਜੀ ਸਤਿਗੁਰੂ ਗਰੀਬਦਾਸ ਮਹਾਰਾਜ ਜੀ ਉਹਨਾਂ ਦੇ ਨਾਲ ਦੇਸ਼ ਵਿਦੇਸ਼ ਦੀ ਯਾਤਰਾ 'ਤੇ ਰਹੇ ਔਰ ਉਸ ਤੋਂ ਬਾਅਦ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੇ ਨਾਲ ਵੀ ਉਹਨਾਂ ਨੇ ਇਹ ਸਾਰੇ ਸੰਸਾਰ ਦਾ ਭ੍ਰਮਣ ਕੀਤਾ ਅਤੇ ਜਦੋਂ ਵੀ ਇਹ ਵਿਚਾਰਧਾਰਾ ਹੁੰਦੀ ਸੀ ਵੀ ਅਸੀਂ ਜਿਹੜਾ ਵੀ ਨੀਂਹ ਪੱਥਰ ਗੁਰੂ ਘਰ ਦਾ ਰਖਵਾਉਣਾ ਸਤਿਗੁਰੂ ਦਾਸ ਮਹਾਰਾਜ ਜੀ ਦੇ ਨਾਮ 'ਤੇ ਜਿੰਨੇ ਵੀ ਧਰਮ ਸਥਾਨ ਸਜੇ ਆ ਅਤੇ ਅੱਜ ਵੀ ਆਪਾਂ ਦੇਖ ਸਕਦੇ ਕਿ ਮਹਾਰਾਜ ਜੀ ਦੇ ਨਾਮ ਦੇ ਪੱਥਰ ਜੋ ਲੱਗੇ ਹੋਏ ਨੇ ਅਤੇ ਇਹ ਜੋ ਇਸ ਗੁਰੂ ਘਰ ਦਾ ਨੀਂਹ ਪੱਥਰ ਡੇਰਾ ਸੱਚਖੰਡ ਪੱਲਾਂ ਦੇ ਮਹਾਂਪੁਰਸ਼ਾਂ ਵੱਲੋਂ ਰੱਖਿਆ ਗਿਆ ਇੱਕ ਇਤਿਹਾਸ ਹੈ ਇਸੇ ਤਰ੍ਹਾਂ ਇਹ ਵਿਚਾਰਧਾਰਾ ਸੰਗਤਾਂ ਦੇ ਵਿੱਚ ਸੀ ਔਰ ਅੱਜ ਵੀ ਤੇ ਰਹਿੰਦੀ ਦੁਨੀਆਂ ਤੱਕ ਇਹ ਰਹਿਣੀ ਹੈ ਉਹਦਾ ਕਾਰਨ ਇਹ ਸੀ ਕਿ ਜਗਤ ਗੁਰੂ ਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਡੇਰਾ ਸੱਚਖੰਡ ਪੱਲਾਂ ਦੇ ਮਹਾਂਪੁਰਸ਼ਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਕੀਤਾ ਔਰ ਕਰ ਰਹੇ ਨੇ ਕਿਉਂਕਿ ਜਦੋਂ ਮਿਸ਼ਨ ਨੂੰ ਸਮਰਪਿਤ ਹੋ ਕੇ ਕੋਈ ਚੱਲਦਾ ਆ ਤੇ ਸੰਗਤਾਂ ਦਾ ਫਿਰ ਉਹਨਾਂ ਦੇ ਨਾਲ ਅਥਾਹ ਪਿਆਰ ਕੁਦਰਤੀ ਗੱਲ ਆ ਇਸੇ ਤਰ੍ਹਾਂ ਉਹਨਾਂ ਨੇ ਗੁਰੂ ਘਰਾਂ ਦੀਆਂ ਉਸਾਰੀਆਂ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਔਰ ਉਹਨਾਂ ਦਾ ਵਚਨ ਇਹ ਹੁੰਦਾ ਸੀਗਾ ਕਿ ਜਦੋਂ ਵੀ ਕਿਤੇ ਜਾਣਾ ਤੇ ਇਹ ਹੀ ਅਕਸਰ ਕਿਹਾ ਕਰਦੇ ਸੀ ਕਿ ਇਹ ਜੋ ਕਿਰਪਾ ਹੈ ਸਤਿਗੁਰਾਂ ਦੀ ਹੈ ਜੀ ਉਹਨਾਂ ਨੇ ਕਦੇ ਵੀ ਆਪਣੀ ਰਸਨਾ ਤੋਂ ਇਹ ਸ਼ਬਦ ਨਹੀਂ ਸੀ ਕਹਿ ਕੇ ਆ ਮੈਂ ਕਰ ਰਿਹਾ ਜਾਂ ਨਹੀਂ ਕਦੇ ਵੀ ਨਹੀਂ ਸੀ ਉਹਨਾਂ ਦਾ ਇਹ ਹੀ ਹੁੰਦਾ ਸੀ ਬਚਨ ਕਿ ਸਤਿਗੁਰਾਂ ਦੀ ਕਿਰਪਾ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਸਾਰੇ ਕਾਰਜ ਹੋ ਰਹੇ ਆ ਰਾਤ ਦਿਨ ਇੱਕ ਉਹਨਾਂ ਨੇ ਕੀਤਾ ਜਦੋਂ ਸ਼੍ਰੀ ਗੁਰੂ ਦਾਸ ਭਵਨ ਦੀ ਉਸਾਰੀ ਹੋ ਰਹੀ ਸੀ ਅਤੇ ਸੰਗਤਾਂ ਨੂੰ ਨਾਲ ਲੈ ਕੇ ਰਾਤ ਦਿਨ ਉਹਨਾਂ ਨੇ ਆਪ ਲੱਗੇ ਹੋਣਾ ਜਿੱਦਾਂ ਤੁਸੀਂ ਦੱਸਿਆ ਸੀ ਵੀ ਕਈ ਮੁੰਡੇ 'ਤੇ ਰੱਖੀ ਸੀ ਅਤੇ ਜਦੋਂ ਇਹ ਸਤਸੰਗ ਭਵਨ ਦੀਆਂ ਨੀਹਾਂ ਭਰ ਰਹੇ ਸੀਗੇ ਅਤੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਬੜੇ ਉਤਸ਼ਾਹ ਨਾਲ ਆਉਂਦੀਆਂ ਸੀ ਅਤੇ ਮਹਾਰਾਜ ਜੀ ਨੇ ਆਪ ਕੰਕਰੀਟ ਦਾ ਉਦੋਂ ਤਗਾਰੀ ਚੱਕ ਕੇ ਆਪ ਅੱਗੇ ਹੋ ਕੇ ਤੁਰ ਪੈਣਾ ਜਦੋਂ ਮਹਾਰਾਜ ਜੀ ਨੇ ਤੁਰਨਾ ਫਿਰ ਸੰਗਤਾਂ ਨੇ ਤਾਂ ਫਟਾਫਟ ਕਹਿਣਾ ਮਹਾਰਾਜ ਜੀ ਆਪ ਲੱਗੇ ਅਸੀਂ ਵੀ ਚੱਲੋ ਵੀ ਅਸੀਂ ਕੋਈ ਪਿੱਛੇ ਰਹੀਏ ਇਸ ਕਰਕੇ ਉਹਨਾਂ ਦਾ ਜਿਹੜਾ ਇਹ ਬਹੁਤ ਵੱਡਾ ਯੋਗਦਾਨ ਹੈ ਸਮਾਜ ਵਾਸਤੇ ਅਤੇ ਸਾਡੇ ਲਈ ਉਹ ਪ੍ਰੇਰਨਾ ਸਰੋਤ ਆ ਉਹਨਾਂ ਤੋਂ ਅਸੀਂ ਇਹ ਸ਼ਿਕਸ਼ਾ ਲੈ ਸਕਦੇ ਹਾਂ ਕਿ ਉਹਨਾਂ ਨੇ ਆਪਣਾ ਜੀਵਨ ਜਿਹੜਾ ਸਿਮਰਨ ਸੇਵਾ ਦੇ ਵਿੱਚ ਲਗਾਇਆ ਉਹ ਸਾਡੇ ਵਾਸਤੇ ਪ੍ਰੇਰਨਾ ਸਰੋਤ ਨੇ ਔਰ ਉਹਨਾਂ ਦੇ ਜਿਹੜੇ ਵਚਨ ਸੀ ਜਦੋਂ ਵੀ ਉਹਨਾਂ ਨੇ ਕੋਈ ਕਾਰਜ ਸ਼ੁਰੂ ਕਰਨੇ ਜਦੋਂ ਉੱਪਰੋਂ ਆਉਣਾ ਸਤਿਗੁਰਾਂ ਦੇ ਚਰਨਾਂ 'ਚ ਪ੍ਰਕਰਮਾ ਕਰਕੇ ਨਮਸਕਾਰ ਕਰਕੇ ਫਿਰ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਨੀ ਗੁਰੂ ਜੀ ਹੁਕਮ ਕਰੋ ਕਿ ਆਦੇਸ਼ ਹੈ ਤੁਹਾਡਾ ਅਤੇ ਇਹ ਹੀ ਬਚਨ ਕਹਿਣਾ ਸਤਿਗੁਰਾਂ ਦੀ ਕਿਰਪਾ ਨਾਲ ਹੀ ਸਾਰਾ ਕੁਛ ਹੋ ਰਿਹਾ ਮੈਂ ਕੁਛ ਨਹੀਂ ਕਰਾਂਗਾ ਇੱਦਾਂ ਦੀ ਉਹਨਾਂ ਦੀ ਇੱਕ ਵਿਲੱਖਣ ਆਤਮਾ ਸੀ ਇੱਦਾਂ ਦੀ ਉਹਨਾਂ ਦੀ ਸ਼ਖਸੀਅਤ ਸੀ ਅਤੇ ਸਾਡੇ ਲਈ ਤਾਂ ਉਹ ਸਭ ਤੋਂ ਜ਼ਿਆਦਾ ਇਹੀ ਉਹ ਸਾਨੂੰ ਜੋ ਇੱਕ ਮਾਰਗਦਰਸ਼ਕ ਦੇ ਕੇ ਗਏ ਆ ਵੀ ਤੁਸੀਂ ਭਾਈ ਸਿਮਰਨ ਸੇਵਾ ਔਰ ਦੂਸਰਾ ਉਹਨਾਂ ਦਾ ਇਹ ਸੀ ਕਿ ਜੀਵਨ ਦੀਆਂ ਬੁਰਾਈਆਂ ਦਾ ਤਿਆਗ ਕਰੋ ਨਸ਼ਿਆਂ ਦਾ ਤਿਆਗ ਕਰੋ ਇਹ ਉਹਨਾਂ ਦਾ ਪਹਿਲ ਸੀ ਅੱਜ ਵੀ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਭ ਸੰਗਤਾਂ ਨੂੰ ਵੀ ਉਪਦੇਸ਼ ਦਿੰਦੇ ਆ ਪਰਮਾਤਮਾ ਦਾ ਨਾਮ ਜਪੋ ਮਾਤਾ ਪਿਤਾ ਦੀ ਸੇਵਾ ਕਰੋ ਅਤੇ ਬੱਚਿਆਂ ਨੂੰ ਵਿੱਦਿਆ ਪੜਾਓ ਜੀ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਾਨੂੰ ਉਪਦੇਸ਼ ਆ ਸੰਦੇਸ਼ ਆ ਸਤ ਵਿੱਦਿਆ ਕੋ ਪੜ੍ਹੇ ਪ੍ਰਾਪਤ ਕਰੇ ਸਦਾ ਗਿਆਨ ਰਵਿਦਾਸ ਕਹੇ ਬਿਨ ਵਿੱਦਿਆ ਨਰਕ ਜਾਨ ਅਜਾਨ ਇਹ ਉਪਦੇਸ਼ ਡੇਰਾ ਸੱਚਖੰਡ ਪੱਲਾਂ ਦੇ ਮਹਾਂਪੁਰਸ਼ਾਂ ਜਿਸ ਸੰਗਤਾਂ ਨੂੰ ਸਰਵਣ ਕਰਾ ਰਹੇ ਆ ਜੀ ਸਤਪਾਲ ਸਾਲੂ ਜੀ ਅਗਲਾ ਸਵਾਲ ਮੈਂ ਆਪ ਜੀ ਨੂੰ ਕਰਾਂਗਾ ਕਿ ਇੱਕ ਪਾਸੇ ਮਹਾਰਾਜ ਰਾਮਾਨੰਦ ਜੀ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਵਿਚਾਰਧਾਰਾ ਦੇ ਨਾਲ ਜੋੜਦੇ ਨੇ ਔਰ ਜੋ ਡੇਰੇ ਦੀ ਜੋ ਵਿਚਾਰਧਾਰਾ ਸੀ ਉਹਦਾ ਪ੍ਰਸਾਰ ਕਰਦੇ ਨੇ
एक पासे बेगमपुरा पत्रिका दे राही गुरु महाराज जी की विचारधारा जन जन तक पहुँचाने का वडमुला कार्य करते हैं, और एक जो वक्रा अध्याय है उन्होंने जीवन का कि इलैक्ट्रॉनिक मीडिया के राही सिनेमा के राही और इस ढंग के नाल जो गुरु महाराज जी की विचारधारा के प्रचार प्रसार की उन्होंने शुरुआत की अपने जीवन के उस दे बारे आप जी की कहना चाहोगे और किहड़े किहड़े प्रोजैक्ट उन्होंने विचार अधीन होर सन? बलवीर जी अमरजीत संत रामानंद जी का एक खास गल सी जिवें कि मैं पहला भी इस गल का जिक्र किया कि वह प्रचार प्रसार के उत्ते बहुत ध्यान देंदे सी किस व्यक्ति नूं जां संगत दे किस हिस्से नूं किहड़ी गल किद्दां समझाउणी आ, किद्दां उहदे दिमाग दे विच पाउणी आ जी, ये तो भली भांत जो वो जाणू से जी। इसे करके जो इलैक्ट्रॉनिक मीडिया की गल करती तुम फिल्मों के नाल जीडियो के राही जो जो गल करते हैं तो वह लोगों के गल जी धुर अंदर तक जी जाती है उत्थे असर करती है। इस गल के उत्ते खास जो ध्यान ये देंदे सी जिदा उन्हों की प्रेरणा के नाल ही असी जिदा पहला सप्त भाखे रविदास फिल्म बनाई जी, फिर उस तो बाद ये जानू तुम्हारे लिखे, फिर मैं जान तेरा फिल्म बनाई। एक मतलब कि वो जरा मीडिया के राही फिल्म के राही संगीत के राही जो प्रचार प्रसार जो आप करते हैं वह बंदे के धुर अंदर तक जो असर जो हों इस गल तो उन्होंने पूरा जो ज्ञान से हम आखिरी समय के उन्होंने विचार किया, मैनू सलाह की कहें भी अपना एक फिल्म इदा की तैयार करनी है जिहदे विच अपने राज भाग की गल होवे, क्योंकि जब तक अपना राज भाग नहीं आता उदों तक सतगुरु रविदास महाराज का जो सुपना है बेगमपुरे का उन्होंने आप साकार नहीं कर सकते जी। चलो मैं कहा जी ठीक है असी मैं इदा की एक फिल्म जी थोड़ी जी वो तैयार भी कर ली, पर उन्होंने गाइड किया कि इस फिल्म में इतने लिया के एंड नहीं करना, यदा एंड इस जगह पर लिया करना है। तो नाले उन्होंने एक गल की भी जे हुण तुसी नौकरी छड़नी चाहो तो तुसी सट छड़ सकदे आ, तुहानू पेंशन जिहड़ी आ उह लग सकदी आ। मैं ठीक है जी मैं नौकरी छड़ दूंगा क्योंकि 20 साल तो बाद जिहड़ी सानू पेंशन आ उह लग जांदी, थोड़ी कट लगूगी कोई गल नहीं तुसी गल करो। उन्होंने गाइड करके एक फिल्म की जिहड़ी स्टोरी वह तैयार कराई जिहड़े बेगमपुर के संकल्प नूं धुर तक लैके जांदे आ। तो उहदे लई एक गीत जिहड़ा सी असीं रिकॉर्ड भी करा लिया, जब तक नहीं अपना राज हो नहीं बेगमपुरा बसा होना जी। तो फिर मैं कहा जी भी ये तो सारा कुछ हो जाऊगा तो यदा खर्चा, क्योंकि जो जो आप बनाने की गल करते हैं ज सोचते हैं ये किसी भी कंपनी जिदा असं पहला TCG तो फिल्मा करवाती हैं भी ये किसी फिल्म ने इतने खर्चा नहीं करना ना उन्हें फिल्म रिलीज करनी है। तो जिदा तुम मैनू कहने भी नौकरी ये फिल्म रिलीज कर तो पहले नौकरी छड़नी है तो यह मतलब कितने कितने असर उन्हें नहीं चकना, तो वह कहें भी यहाँ जो खर्चा है सारा वो असं मैनेज करा अं डेरे वालों करा तो डेरे की तरफ तो अभी जोड़ी फिल्म है वो रिलीज कर देनी है। लीर जी वो फिल्म का सारा मैटर तैयार हो गया, गीत तैयार हो गया, जिमें मैं दसिया गीत रिकॉर्ड भी हो गया, तो वो शूटिंग का जो प्लान सारा बना लिया, सारी शूटिंग जी वो उत्थे श्री सुखदेव बाघ महाराज जी उन्होंने कोल पुणे में करने थे, फिल्म के जोड़े पात्र या जिन्हें काम करना सी वो सारे जो बंबे तो लेने से उन्होंने गल हो गए थी, पर मैनू कहें भी तुम जाके इन शुरुआत करो। इस दौरान उन्होंने जोड़ा वो विदेश का यूरोप का जो टूर बन गया तो मैं बेनती की महाराज मैं महाराज जी भी तुम टूर जोड़ा कर आके घट्टो घट्ट बहुत नहीं तो फिल्म का शड्यूल तो जोड़ा सा लगभग एक महीने का है, पर तुम घट्टो घट सा एक हफ्ता जो स्टार्टिंग शुरुआत जरूर चलो। तो उन्हें मैंने वैसे काफ़ी इस गल पर जोर पाया भी तुम जाओ, मैं मेरा मन डरता से भी बॉम्बे पुणे जो जाना एक तो जाना मैं पहली बार सी तो सारे जोड़े पात्र आप जोड़े लेने वो बॉम्बे के एक्टर लेने तो बॉम्बे के एक्टर के नाल असी इतने कदम काम भी नहीं किया तो पंजाब तो कहते असी कोई भी बंदा नहीं लेना, मतलब कि भी फिल्म की जोड़ी स्टोरी आ वो पहला लीक नहीं होनी चाहिए। सो बाद उन्होंने वो शहादत हो जाती बहर जाके वो प्रोजैक्ट सारा जी वो उत्थे का उत्थे जोड़ा वो रह गया।
इस दे नाल एक होर विचार करते जिदा ये जन्म तुम्हारे लिखे फिल्म के एडिट की तो फिल्म सिटी के बैठे से तो टी सीरी के जोड़े उदो मालक से दर्शन कुमार जी तो दर्शन कुमार जी मैं कहें कि कोई इदा का प्रोजैक्ट दो जो संत रामानंद जी ने किया हो मैं कहा इतना करो तुम अपना नवा प्रोजैक्ट करा लो मैं कहें जो किया किराया मिल जाए तो वधिया गल है तो उदो दुनिया के लोगों नेक बनो बी सी डी जी संत रामानंद जी महाराज जी ने उन्होंने अपनी आवाज तैयार की सी तो मैं माड़ी जी उन्होंने सुना बैठा तो वह एकदम खड़े पै गया भी नहीं नहीं ये सानू दियो किस तरह तो मैं महाराज जी ने फोन पर गल की उत्तर फिल्म सिटी तो मैं महाराज जी इदा करके गल है दर्शन कुमार जी अड़े आ तो वह कहें भी ये जी तुम बी सी डी है मैं दे दौ मैं रिलीज करनी है तो महाराज जी मैंने जाने थोड़ा सख्ती ने गल कही कहते दे दौ शक कोई गल नहीं पर जो असं अपना चैनल चालू करा तो असं उस वे जो समान है मैटर है वह कितों कट्ठे करा फिर मैं चलो कोई नहीं जी आप प्रबंध कर लें तो जो उन्होंने एग्रीमेंट मैं किया डेरे की व्याप के उत्ते तो वो ये करता भी तुम भी रिलीज कर सकते हैं पर डेरा सचखंड बल्ला जोड़ा किसी भी हालत में किसी भी ढंग के ना जो वरतों कर सकता उन्होंने एक दिमाग के प्लान चलती सी क्योंकि मीडिया जोड़ा बहुत जरूरी है आपां नूं सेध प्रदान करन दे लई अपने सतगुरों की विचारधारा प्रसारित करन लई लोगों नूं जागरूक करन दे लई लोगों नूं अशाइयां विच जोड़न दे लई इहदा विशेष जिहड़ा योगदान है उहदे करके उन्हां दे इक दिमाग दे विच चलदी सी गल कि आपां फुल फ्लैज इक चैनल जिहड़ा आ उह डेरा सचखंड बल्ला वल्लों आपां चलाईए ता जो मीडिया के नाल जिहड़ा आपां उह प्रचार कर सके इस दे नाल ही उन्हां दा इक सी अखबार दा क्योंकि अखबार जिवें कि बेगमपुरा प्रिंसीपल साहब ने गल की है भी बेगमपुरा शहर जिहड़ा डेरा सचखंड बल्ला दी तरफ तों एक सप्ताहिक जिहड़ी अखबार आ उह निरंतर जिहड़ी आ उह कढ़ी जा रही है तो वह चाहते सी जिहड़ी अखबार आ ते उह अखबार डेली अखबार जिहड़ी आ उह आपां इक डेरा दे तरफ तों कढ़ीए तो शायद उसे करके जो प्रेस लगवाई है प्रेस की मशीन लिया है तो हम कहें उदो भी गल चलती सी बेद ना असी किड्डी वड्डी अखबार जिहड़ी आ उह छाप सकते हैं फिर बाद च कहिंदे वी असी उत्थे मुरे जिहड़ा प्लॉट उह लै लिया है अगर लोड़ पई तो असी वड्डी जिहड़ी प्रेस आ वड्डी प्रेस भी इहदे लई ला सकते हैं कई बार इदां विचारां हुंदियां सी भई जे अखबार आपां कढ़ीए उह अपना खर्चा च कढ़न दे लई किन्नी अखबार आपणी जिहड़ी आ उह निकले ते आपणा खर्चा जिहड़ा उह चक सके सो उन्हां दा इक प्लान सी इह भी किसी आने वाले समय के असी जी वह अपनी एक जी डेरा सचखंड बल्ला दी तरफ तो अपनी एक डेली अखबार जी बेगमपुरा बखरा चलूगा तो डेली अखबार के खबर भी होने लोगों के सारी गल जरूर अपने मिशन की जी विचारधारा की गल आ सो वो भी एक चलूगी सो उन्हों की एक जो मैं उन्होंने सर्वपक्षी शख्सियत मानता हाँ तो उन्होंने जी सोच सी वो कितना ना कि इदा सी भी किसी ना किसी ढंग के ना असी जी अपना समाज आ उहदे विच जागरूकता भर के उन्हां दा जिहड़ा जीवन पद्धर आ जां जिहड़े उन्हां दे कार्ज आ उह किसे ना किसे तरह उन्हां जिहड़े आ उह बुलंदियां तक लै के जाइए जिहड़ा सचखंड बल्ला दे महापुरश जिहड़े आ इह बहुत ही वधिया कृपालू दयालू आ ते समाज नूं पूरा जागरूक करदे आ हो सकदा आउण वाले समें दे विच कोई इदां दे प्रोजैक्ट जिहड़े आ डेरे वल्लों इह हो जाण जद तक नहीं अपना राज आउंदा नहीं बेगमपुरा वसा होणा जिहड़ा ये प्रोजेक्ट सी ये 2017 दे विच महाराज जी जो चाहते सी बलबीर जी ड्यूट गए सीगा जी कुछ कुड़ी ये सवाल करती है गुरु रविदास जी दा सुपना असी बेगमपुरा बसावांगे जी ते मुंडा उहदा जवाब दिंदा आ जब तक नहीं अपना राज हो नहीं बेगमपुरा बसा सोच राजभाग की गल थोड़ी राजभाग की गल महाराज जी तोड़ते ने ते जो महाराज जी की शहादत होंगी है उस तो बाद एक गीत आता सारे कर लो एका बेगमपुरा बसाना महाराज जी जिहड़ा सूत्र दे के जाते हैं राजभाग का उस सूत्र दे आले दुआले गल घूमदी एके दी ठीक सारे कर लो एके दी गल जुड़दी है ते असी संगतां जिहड़ियां के अपने आप नूं महाराज जी दे पैरोकार समझदे हां
ਕਿਤੇ ਨਾ ਕਿਤੇ ਸਾਡਾ ਵੀ ਇਹ ਫਰਜ਼ ਬਣ ਜਾਂਦਾ, ਇਖਲਾਕੀ ਫਰਜ਼ ਸਾਡਾ ਬਣਦਾ ਕਿ ਮਹਾਰਾਜ ਜੀ ਨੇ ਜੋ ਸੁਪਨੇ ਦੇਖੇ ਸੀ ਉਹਨਾਂ ਸੁਪਨਿਆਂ ਨੂੰ ਪੂਰੇ ਕਰਨ ਦੇ ਵਿੱਚ ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾਈਏ। ਠੀਕ ਹੈ। ਅਤੇ ਜਿਹੜੀ ਚੈਨਲ ਦੇਖੋ, ਚੈਨਲ ਦੀ ਜਿਵੇਂ ਆਪ ਜੀ ਨੇ ਗੱਲ ਕੀਤੀ, ਉਸ ਵੇਲੇ ਚੈਨਲ ਦੀ ਸੋਚ ਸ਼ਾਇਦ ਕਿਸੇ ਦੇ ਮਨ ਵਿੱਚ ਵੀ ਨਾ ਹੋਈ, ਪਰ ਉਹਨਾਂ ਦੇ ਮਨ 'ਚ ਸੀ ਕਿ ਜਦੋਂ ਚੈਨਲ ਹੋਏਗਾ, ਜਦੋਂ ਹੋਏਗਾ। ਅਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਬੜੀ ਕਿਰਪਾ ਕਿ ਅੱਜ ਅਸੀਂ ਉਸ ਚੈਨਲ ਦੇ ਮਾਧਿਅਮ ਰਾਹੀਂ ਮਹਾਰਾਜ ਸਵਾਮੀ ਰਾਮਾਨੰਦ ਜੀ ਦੇ ਜੀਵਨ ਬਾਰੇ ਕੁਝ ਚਰਚਾ ਕਰ ਰਹੇ ਹਾਂ। ਅਤੇ ਉਹਨਾਂ ਦੇ ਜੋ ਦੇਖੇ ਹੋਏ ਸੁਪਨੇ ਨੇ ਉਹਨਾਂ ਨੂੰ ਉਹ ਪੂਰੇ ਹੋਣ, ਸਾਡਾ ਸਾਰੀਆਂ ਸੰਗਤਾਂ ਦਾ ਕਿਤੇ ਨਾ ਕਿਤੇ ਅਖਲਾਕੀ ਫਰਜ਼ ਬਣਦਾ ਕਿ ਜਿੰਨਾ ਕੁ ਵੀ ਯੋਗਦਾਨ ਅਸੀਂ ਦੇ ਸਕਦੇ ਹਾਂ ਉਹ ਦੇਈਏ। ਅਤੇ ਦਿਨ ਰਾਤ ਜਗਤ ਗੁਰੂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਲਈ ਦਿਨ ਰਾਤ ਇੱਕ ਕਰਦੇ ਹੋਏ, ਪਲ ਪਲ ਆਪਣਾ ਉਸ ਮਿਸ਼ਨ ਨੂੰ ਸਮਰਪਿਤ ਕਰਦੇ ਹੋਏ ਅਤੇ ਗੁਰੂ ਘਰਾਂ ਦੀ ਸੇਵਾ ਕਰਦੇ ਹੋਏ, ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਪੂਰਨ ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ ਵਿਚਰਦੇ ਹੋਏ, ਸੰਗਤਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਜੁਟੇ ਹੋਏ। ਜਿਵੇਂ ਆਪ ਜੀ ਨੇ ਦੱਸਿਆ ਕਿ ਯੂਰਪ ਦੇ ਟੂਰ 'ਤੇ ਜਾਂਦੇ ਨੇ, ਅੰਤਿਮ ਉਹਨਾਂ ਦੇ ਜੀਵਨ ਦਾ ਜਿਹੜਾ ਯੂਰਪ ਟੂਰ ਹੈ, ਅਤੇ ਉਸ ਟੂਰ ਦੇ ਵਿੱਚ ਜਦੋਂ ਆਸਟ੍ਰੇਲੀਆ ਦੇ ਵਿਆਨਾ ਸ਼ਹਿਰ ਦੇ ਵਿੱਚ ਪਹੁੰਚਦੇ ਨੇ, ਪ੍ਰਿੰਸੀਪਲ ਸਾਹਿਬ, ਮੈਂ ਆਪ ਜੀ ਦੇ ਸਾਨੂੰ ਕਿ ਸਵਾਲ ਰੱਖਣਾ ਚਾਹਾਂਗਾ ਕਿ ਮਹਾਰਾਜ ਜੀ ਕਿਵੇਂ ਸ਼ਹੀਦੀ ਨੂੰ ਪ੍ਰਾਪਤ ਹੁੰਦੇ ਨੇ, ਕਿਵੇਂ ਸ਼ਹਾਦਤ ਦਾ ਜਾਮ ਪੀਂਦੇ ਨੇ, ਔਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਮਾਜ ਦੇ ਵਿੱਚ ਉਸ ਸ਼ਹਾਦਤ ਦਾ ਕੀ ਪ੍ਰਭਾਵ ਬਣਦਾ ਅਤੇ ਕਿਸ ਤਰ੍ਹਾਂ ਦੀ ਜਾਗਰੂਕਤਾ ਆਉਂਦੀ ਹੈ, ਕਿ ਇਸ ਤਰ੍ਹਾਂ ਦੀ ਜਾਗਰੂਕਤਾ ਵੀ ਕਿਸੇ ਪੱਧਰ 'ਤੇ ਆਈ ਹੈ ਜਾਂ ਆ ਰਹੀ ਹੈ ਕਿ ਜਿਹੜੇ ਮਹਾਰਾਜ ਜੀ ਦੇ ਦੇਖੇ ਹੋਏ ਸੁਪਨੇ ਨੇ ਉਹ ਪੂਰਾ ਕਰਨ ਦੇ ਵੱਲ ਨੂੰ ਇਹ ਕਿਤੇ ਸਮਾਜ ਸਾਡਾ ਚੱਲ ਰਿਹਾ ਹੈ। ਜਿੱਥੋਂ ਤੱਕ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਦੀ ਸ਼ਹੀਦੀ ਦਾ ਸੰਬੰਧ ਆ, ਉਹ ਸੰਸਾਰ ਦੇ ਵਿੱਚ ਇੱਕ ਬਹੁਤ ਅਹਿਮ ਘਟਨਾ ਜੀ, ਜਿਸਨੇ ਸੰਸਾਰ ਦੇ ਵਿੱਚ ਉੱਥਲ ਪੁੱਥਲ ਪੈਦਾ ਕੀਤੀ ਜੀ, ਜਾਂ ਇੱਕ ਤਰ੍ਹਾਂ ਇਹ ਕਹਿ ਲਓ ਕਿ ਸੰਤਾਂ ਦੇ ਜਾਣ ਕਾਰਨ ਵਰਲਡ ਦੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਭਾਰਤ ਵਿੱਚ ਹੋਰ ਹੋਰ ਧਰਮਾਂ ਦੇ ਨਾਲ ਨਾਲ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਫਿਲੋਸਫੀ ਦਾ ਵੀ ਕਿੰਨਾ ਮਹੱਤਵ ਹੈ ਜੀ। ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੇ ਮੁਤਾਬਕ, ਉਹਨਾਂ ਦੀ ਮਿਹਨਤ ਦੇ ਮੁਤਾਬਕ, ਉਹਨਾਂ ਦੀ ਰੂਹਾਨੀਅਤ ਦੀ ਅਧਿਆਤਮਿਕਤਾ ਦੇ ਮੁਤਾਬਕ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਦਾ ਇੰਡੀਆ ਦੇ ਵਿੱਚ ਫੈਲਣਾ, ਵਰਲਡ ਦੇ ਵਿੱਚ ਫੈਲਣਾ, ਇਹ ਇੱਕ ਬਹੁਤ ਵੱਡੀ ਅਹਿਮ ਘਟਨਾ ਹੈ ਜੀ। ਔਰ ਇਸ ਘਟਨਾ ਦਾ ਜਿਹੜਾ ਕੇਂਦਰ ਬਿੰਦੂ ਆ ਉਹ ਸੰਤ ਰਾਮਾਨੰਦ ਜੀ ਆ ਜੀ। ਜਿਹੜੇ ਮਾਨਵਤਾ ਵਿਰੋਧੀ ਸੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਜੀਵਨ ਦੀ ਜਿਹੜੀ ਸੱਚਾਈ ਆ ਜੀ ਉਹ ਦੁਨੀਆਂ ਦੇ ਵਿੱਚ ਪ੍ਰਗਟ ਹੋ ਗਈ ਆ ਜੀ। ਇਹੀ ਕਾਰਨ ਆ ਕਿ ਬੱਚੇ ਬੱਚੇ ਦੀ ਜਵਾਨ ਦੇ ਵਿੱਚ, ਬੱਚੇ ਬੱਚੇ ਦੀ ਜਵਾਨ ਦੇ ਉੱਤੇ ਸਮੂਹ ਰਵਿਦਾਸੀਆਂ ਦੇ ਵਿੱਚ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਦੀ ਜਿਹੜੀ ਘਾਲਣਾ ਆ, ਜਿਹੜਾ ਯੋਗਦਾਨ ਆ ਜੀ, ਉਹ ਉਪਮਾ ਦੇ ਤੌਰ ਤੇ ਗਾਇਆ ਜਾਂਦਾ ਹੈ ਜੀ। ਜਿਹੜੀਆਂ ਮਾਨਵਤਾ ਵਿਰੋਧੀ ਸ਼ਕਤੀਆਂ ਜੀ ਜਾਂ ਉਹ ਲੋਕ ਸਾਂਝੀਵਾਲਤਾ ਨੂੰ ਕੋਈ ਸਥਾਨ ਦੇਣਾ ਨਹੀਂ ਸੀ ਚਾਹੁੰਦੇ, ਉਹਨਾਂ ਨੇ ਜਦੋਂ ਸੰਤ ਰਾਮਾਨੰਦ ਜੀ ਮਹਾਰਾਜ ਸਤਿਗੁਰ ਸਵਾਮੀ ਨਿਰੰਜਣ ਦਾਸ ਮਹਾਰਾਜ ਜੀ ਦੇ ਨਾਲ ਆਖਰੀ ਰਾਊਂਡ ਦੇ ਉੱਤੇ ਸਪੇਨ ਤੋਂ ਜੀ ਆਸਟ੍ਰੇਲੀਆ ਪਹੁੰਚਦੇ ਆ 9:20 ਦੇ, ਜਿਹੜੀਆਂ ਮੇਰੀਆਂ ਖਬਰਾਂ ਜਿਹੜਾ ਮੈਂ ਅੰਕੜੇ ਇਕੱਠੇ ਕੀਤੇ ਆ, 9:20 ਤੇ ਇਹ 23 ਤਰੀਕ ਨੂੰ ਆਸਟ੍ਰੇਲੀਆ ਪਹੁੰਚਦੇ ਆ, 24 ਤਰੀਕ ਨੂੰ ਸਵੇਰੇ ਟਾਈਮ ਤੇ ਮਹਾਰਾਜ ਜੀ ਜਦੋਂ ਉੱਥੇ ਜਾਂਦੇ ਆ, ਜਦੋਂ ਉਹਨਾਂ ਨੇ ਮਹਾਰਾਜ ਜੀ ਤੇ ਗੋਲੀਆਂ ਚਲਾਈਆਂ, ਜਿਵੇਂ ਦੇ ਵਿੱਚ ਸੰਤ ਰਾਮਾਨੰਦ ਜੀ ਮਹਾਰਾਜ ਦੇ 7 ਗੋਲੀਆਂ ਲੱਗੀਆਂ ਤੇ ਸੰਤ ਸਾਡੇ ਸਤਿਗੁਰੂ ਜੀ ਮਹਾਰਾਜ ਗੰਭੀਰ ਰੂਪ ਦੇ ਵਿੱਚ ਇਹ ਜ਼ਖਮੀ ਹੁੰਦੇ ਆ, ਔਰ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਆ, ਔਰ ਜਦੋਂ ਡੈਥ ਹੁੰਦੀ ਆ ਭਾਰਤ ਵਿੱਚ ਉਦੋਂ 3:00
35 मिनट का टाइम है। और जदों महाराज रामानंद जी ते गोली चलण दी संतां दे उत्ते कातलाना हमला होण दी घटना वर्ल्ड दे विच सामने आउंदी आ ते समूह संसार दे विच एक तरह शोक दी लहर चल जांदी आ, एक तरह हाहाकार मच जांदी आ, एक तरह एक चीख चिहारा मच जांदा आ। उन्हां नूं वी नहीं पता लगदा वी की हुंदा आ। और जिहड़ियां संगतां आ उन्हां ने जो योगदान पाया, जिहड़े कातलां नूं फड़िया जांदा आ, ते अंत महाराज जदों शहीदी पा जांदे आ तां इह जिहड़ी शोक दी लहर आ इहदा जिहड़ा असर आ ਉਹ ਸਭ ਤੋਂ ਵੱਧ ਯੂਰਪੀ ਦੇ ਵਿੱਚ ਤਾਂ ਹੋਇਆ ਹੀ ਹੋਇਆ, ਪੰਜਾਬ ਦੇ ਵਿੱਚ ਬਹੁਤ ਅਸਰ ਹੋਇਆ, ਹਰਿਆਣੇ ਦੇ ਵਿੱਚ ਅਸਰ ਹੋਇਆ, ਈਵਨ ਰਾਜਸਥਾਨ, ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ ਵੀ ਜਿਹੜੇ ਮਜ਼ਾਰੇ ਧਰਨੇ ਉਹ ਹੋਏ ਆ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਸੰਤ ਰਾਮਾਨੰਦ ਮਹਾਰਾਜ ਦੇ ਸ਼ਹੀਦੀ ਦੇ ਕਾਰਨ ਰਵਿਦਾਸੀਆ ਧਰਮ ਦੇ ਪਹਿਲੇ ਅਮਰ ਸ਼ਹੀਦ ਹੋਣ ਦੇ ਕਾਰਨ ਸੰਤ ਰਾਮਾਨੰਦ ਜੀ ਨੇ ਜਿਹੜਾ ਆਪਣਾ ਜੀਵਨ ਇਸ ਮਿਸ਼ਨ ਦੇ ਵਿੱਚ ਆਰੰਭਿਆ ਸੀ, ਉਹ ਜਿਹੜਾ ਸਫ਼ਰ ਆ ਉਹ ਉਹਨਾਂ ਦਾ ਸਮਾਪਤ ਹੋ ਗਿਆ। ਇਸ ਤਰ੍ਹਾਂ ਉਹਨਾਂ ਦਾ ਸ਼ਹੀਦ ਹੋਣਾ ਸਾਡੇ ਸਮਾਜ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਆ ਉਹ ਸਾਬਤ ਹੋਇਆ। ਉੱਦਾਂ ਦੀ ਬੁਲੰਦ ਆਵਾਜ਼, ਉੱਦਾਂ ਦੀ ਮਿੱਠੀ ਆਵਾਜ਼, ਉੱਦਾਂ ਦਾ ਦੂਰਦਰਸ਼ੀ ਦ੍ਰਿਸ਼ਟੀ, ਉੱਦਾਂ ਦੀ ਸਾਹਿਤਕਾਰਾਂ ਅਤੇ ਕਲਾਕਾਰਾਂ ਦਾ ਪਾਲਣਹਾਰ, ਉੱਦਾਂ ਦੀ ਮੀਡੀਆ ਦੇ ਪ੍ਰਤੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸਿੱਖਿਆਵਾਂ ਨੂੰ ਘਰ ਘਰ ਪਹੁੰਚਾਉਣ ਵਾਲੀ ਆਤਮਾ ਦੁਬਾਰਾ ਸ਼ਾਇਦ ਹੀ ਪੈਦਾ ਹੋਵੇ। ਸੋ ਮੈਂ ਇਹ ਸਮਝਦਾ ਹਾਂ ਸੰਤ ਰਾਮਾਨੰਦ ਜੀ ਦੀ ਇਹ ਅਦੁੱਤੀ ਸ਼ਹਾਦਤ ਆਉਣ ਵਾਲੇ ਸਮੇਂ ਦੇ ਵਿੱਚ ਰਵਿਦਾਸੀਆਂ ਦਾ ਜਿਹੜਾ ਮਾਰਗ ਦਰਸ਼ਨ ਆ ਉਹ ਕਰਦੀ ਰਹੇਗੀ ਜੀ। ਪ੍ਰਿੰਸੀਪਲ ਸਾਹਿਬ, ਇੱਕ ਅੰਤਿਮ ਸਵਾਲ ਮੈਂ ਆਪ ਜੀ ਦੇ ਸਨਮੁੱਖ ਰੱਖਾਂਗਾ ਕਿ ਅੰਮ੍ਰਿਤ ਬਾਣੀ ਸਤਿਗੁਰ ਰਵਿਦਾਸ ਮਹਾਰਾਜ ਜੀ ਇਸ ਪਵਿੱਤਰ ਗ੍ਰੰਥ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਸੰਮਿਲਿਤ ਹੈ ਅਤੇ ਇਸ ਗ੍ਰੰਥ ਦੇ ਜਿਹੜੇ ਮੂਲ ਹੈ ਬੀਜ ਨੇ ਇਸ ਬਾਣੀ ਦਾ ਜੋ ਸੰਕਲਨ ਹੈ ਜੋ ਇਕੱਤਰੀਕਰਨ ਹੈ ਉਹਦੇ ਵਿੱਚ ਮਹਾਰਾਜ ਰਾਮਾਨੰਦ ਜੀ ਦਾ ਕਿਸ ਪ੍ਰਕਾਰ ਦਾ ਯੋਗਦਾਨ ਹੈ? ਦੇਖੋ ਮੈਂ ਇੱਕ ਗੱਲ ਬਲਵੀਰ ਜੀ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਜੀ। ਉਹ ਕਿਹੜੀ ਥਾਂ ਆ? ਇੱਕ ਪੰਜਾਬੀ ਦੀ ਕਹਾਵਤ ਆ ਜੀ, ਜਿੱਥੇ ਸਾਹਿਤਕ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਦਾ ਕੰਮ ਹੋਵੇ ਜੀ ਔਰ ਸੰਤ ਰਾਮਾਨੰਦ ਜੀ ਨਾ ਹੋਣ ਜੀ। ਜਿਵੇਂ ਕਿ ਅਸੀਂ ਪਹਿਲਾਂ ਵੀ ਕਿਹਾ ਕਿ ਸੰਤ ਰਾਮਾਨੰਦ ਜੀ ਬਹੁਤ ਦੂਰ ਦ੍ਰਿਸ਼ਟੀ ਵਾਲੇ ਸਨ ਜੀ। ਸੰਤ ਰਾਮਾਨੰਦ ਜੀ 2006 ਦੇ ਵਿੱਚ ਦਸੰਬਰ ਦੀ ਗੱਲ ਆ, ਅਸੀਂ ਰਾਤ ਨੂੰ 11:30 ਵਜੇ ਬੈਠੇ ਹਾਂ ਜੀ ਤੇ ਮਹਾਰਾਜ ਜੀ ਹੁਕਮ ਕਰਦੇ ਆ, ਕਹਿੰਦੇ ਸੁਣਿਆ ਆਪਾਂ ਸਿੰਗਲ ਸਾਹਿਬ ਦੀ ਭੇਂਟ ਕੀਤੀ ਬਾਣੀ ਜਿਹੜੀ ਆ ਇੱਕ ਸ਼ੋਭਾ ਯਾਤਰਾ ਦੇ ਰਾਹੀਂ ਡੇਰਾ ਸੱਚਖੰਡ ਬੱਲਾਂ ਤੱਕ ਲੈ ਆਏ ਹਾਂ ਜੀ। ਹੁਣ ਤੂੰ ਇਹ ਕੰਮ ਸ਼ੁਰੂ ਕਰ ਦੇ, ਜੇ ਤੈਨੂੰ ਆਪਣੇ ਵਰਗਾ ਕੋਈ ਲੱਗਦਾ ਨਾਲ ਲੈ ਕੇ ਕੰਮ ਸ਼ੁਰੂ ਕਰਦੇ, ਸ਼੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਦੀਆਂ ਜਿਹੜੀਆਂ ਸੈਂਚੀਆਂ ਨਾ ਉਹਨਾਂ ਨੂੰ ਸੈਂਚੀ ਵਾਈਜ਼ ਕਰ ਦੇ, ਰਾਗ ਵਾਈਜ਼ ਕਰ ਦਿਓ ਜੀ। ਅਸੀਂ ਉਹ ਕੰਮ ਆਰੰਭ ਕਰ ਦਿੱਤਾ 6 ਦੇ ਵਿੱਚ ਜੀ। ਜਿੱਦਾਂ ਕੰਮ ਆਰੰਭ ਕਰਦੇ ਹਾਂ ਕਰਦੇ ਕਰਦੇ ਅਸੀਂ ਉਹ ਕੰਮ ਕਰਦੇ ਹਾਂ ਅਤੇ 30 June 2007 ਦੀ ਗੱਲ ਆ ਜੀ। ਅਸੀਂ 2 ਗੱਡੀਆਂ ਦੇ ਵਿੱਚ ਸੰਤ ਰਾਮਾਨੰਦ ਮਹਾਰਾਜ ਦੇ ਸਰਪ੍ਰਸਤ ਦੇ ਵਿੱਚ ਹਦੀਆਬਾਦ ਤੋਂ ਜਲੰਧਰ ਡੇਰੇ ਵੱਲ ਬੱਲਾਂ ਵੱਲ ਆ ਰਹੇ ਹਾਂ ਜੀ। ਜਦੋਂ ਯੂਨੀਵਰਸਿਟੀ ਜਿਹੜੀ ਲਵਲੀ ਯੂਨੀਵਰਸਿਟੀ ਦੇ ਕੋਲ ਅਸੀਂ ਪਹੁੰਚੇ ਹਾਂ ਜੀ ਅਤੇ ਮਹਾਰਾਜ ਮੈਨੂੰ ਕਹਿੰਦੇ ਆ, ਫੋਨ ਕਰਤਾ ਮਹਾਰਾਜ ਨੇ, ਕਹਿੰਦੇ ਅਸੀਂ ਕਿੱਥੇ ਹਾਂ? ਮੈਂ ਕਿਹਾ ਮਹਾਰਾਜ ਤੁਹਾਡੀ ਪਿਛਲੀ ਗੱਡੀ ਦੇ ਵਿੱਚ ਮੈਂ ਆ ਰਿਹਾ ਜੀ। ਕਹਿੰਦੇ ਸਵੇਰੇ ਕੀ ਪ੍ਰੋਗਰਾਮ ਆ? ਮੈਂ ਕਿਹਾ ਮਹਾਰਾਜ ਜੀ ਸਵੇਰੇ 31 July ਅਤੇ ਸਕੂਲ ਖੁੱਲ੍ਹਣੇ, ਮੈਂ ਸਕੂਲ ਜਾਣਾ ਜੀ ਅਤੇ ਮਹਾਰਾਜ ਮੈਨੂੰ ਹੁਕਮ ਕਰਦੇ ਆ, ਕਹਿੰਦੇ ਨਹੀਂ ਸੁਣਿਆ ਤੂੰ ਬਾਬੂ ਤਰਸੇਮ ਜੀ ਨੂੰ ਨਾਲ ਲੈ ਕੇ ਰਾਜਸਥਾਨ ਜਾਣਾ ਜੀ, ਡੇਰਾ ਸੱਚਖੰਡ ਬੱਲਾਂ ਦੇ ਜਿਹੜਾ ਮੁੱਖ ਮੰਦਰ ਦੇ ਸਾਹਮਣੇ ਪੱਥਰ ਲਾਉਣਾ ਆ ਉਹ ਤੁਸੀਂ ਲੈ ਕੇ ਆਓ। ਅਸੀਂ ਜਾਂਦੇ ਹਾਂ, ਉਸ ਦਿਨ ਮੈਂ ਸਕੂਲੇ ਨਹੀਂ ਗਿਆ, ਅਸੀਂ 2 ਦਿਨ ਬਾਅਦ ਆਉਂਦੇ ਹਾਂ, ਆ ਕੇ ਪੱਥਰ ਲਿਆਉਂਦੇ ਹਾਂ, ਪੱਥਰ ਦੀ ਮੜਾਈ ਦੀ ਤਿਆਰੀ ਮਹਾਰਾਜ ਰਾਮਾਨੰਦ ਜੀ ਨੇ ਸ਼ੁਰੂ ਕੀਤੀ ਉਹ ਜੀ। ਅਤੇ ਉਸੇ ਵੇਲੇ ਜਿੱਦਣ ਅਸੀਂ ਡੇਰੇ ਆਏ ਹਾਂ 3 ਤਰੀਕ ਨੂੰ,
ਤੇ ਸੰਤ ਰਾਮਾਨੰਦ ਮਹਾਰਾਜ ਨੇ ਮੈਨੂੰ ਹੁਕਮ ਕੀਤਾ, ਕਹਿੰਦੇ ਸੀ ਕੇ ਮੇਰਾ ਬੇਟਾ ਜਿਹੜਾ ਅਜੋਕੇ ਜਿਹਾ ਸੀ ਕੇ ਜੱਸੀ ਸਾਨੂੰ ਕਹਿੰਦੇ ਉਹਨੂੰ ਕਹਿ ਬੇਟੇ ਨੂੰ ਕਹਿਣਾ ਜਦੋਂ ਵੀ ਤੂੰ ਸਕੂਲੋਂ ਵਿਹਲਾ ਹੋਵੇਂ ਤੁਸੀਂ ਡੇਰਾ ਸੱਚਖੰਡ ਵੱਲਾਂ ਆਪਣੀ ਗੱਡੀ ਚੱਕ ਕੇ ਡੇਰਾ ਸੱਚਖੰਡ ਵੱਲਾਂ ਆ ਜਾਣਾ। ਮੈਂ ਸੁੱਤਾ ਹੋਵਾਂ, ਮੈਂ ਕੋਈ ਕੰਮ ਕਰਦਾ ਹੋਵਾਂ, ਤੁਸੀਂ ਮੈਨੂੰ ਫੋਨ ਕਰਨਾ, ਮੈਂ ਆ ਜਾਣਾ। ਇਹ ਲਾ ਲਓ ਵੀ ਤੁਸੀਂ ਉਸ ਦਿਨ ਤੋਂ ਬਾਅਦ ਅਸੀਂ ਜਦੋਂ ਡੇਰੇ ਆਉਣਾ ਇੱਧਰ ਪੱਥਰ ਲੱਗਦੀ ਸੇਵਾ ਚੱਲੀ ਹੋਣੀ, ਅਸੀਂ ਉੱਪਰ ਸ਼੍ਰੀ ਗੁਰੂ ਰਵਿਦਾਸ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਦੇ ਪਾਵਨ ਅਸਥਾਨ ਦੇ ਉੱਤੇ ਦੂਜੀ ਮੰਜ਼ਿਲ 'ਤੇ ਬਹਿ ਕੇ ਇਹ ਸਾਰੀ ਘੋਖ ਪੜਤਾਲ ਕਰਨੀ। ਮਹਾਰਾਜ ਰਾਮਾਨੰਦ ਜੀ ਨੇ ਮੇਰੇ ਸੱਜੇ ਪਾਸੇ ਬੈਠਣਾ, ਮੈਂ ਖੱਬੇ ਬੈਠਦਾ ਸੀ। ਕਈ ਵਾਰ ਸੰਤ ਲੇਖਰਾਜ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਸੀ, ਅਸੀਂ ਇਹ ਜਿਹੜੇ ਸੇਵਾਦਾਰ ਮੁੰਡਿਆਂ ਨੇ ਇੰਨੀ ਬੜੀ ਸੇਵਾ ਕਰਨੀ। ਇਸ ਤਰ੍ਹਾਂ ਅਸੀਂ ਇਸ ਬਾਣੀ ਦੀ ਜਿਹੜੀ ਤਿਆਰੀ ਆ ਉਹ ਅਮਰ ਸ਼ਹੀਦ ਸੰਤ ਰਾਮਾਨੰਦ ਦੇ ਸ਼ਹੀਦੀ ਤੋਂ ਪਹਿਲਾਂ ਇਹ ਕਰ ਲਈ ਸੀ। ਮੈਨੂੰ ਅੱਜ ਵੀ ਯਾਦ ਆ ਕਿ ਇਸ ਬਾਣੀ ਦੀ ਸਧਾਈ ਦੇ ਉਪਰੰਤ ਇਹਨੂੰ ਕੰਪਿਊਟਰਾਈਜ਼ ਕਰਨ ਤੋਂ ਬਾਅਦ ਪਹਿਲੀ ਪੜ੍ਹਤ ਮੈਂ ਪੜ੍ਹੀ ਸੀ। ਪਹਿਲੀ ਪੜ੍ਹਤ ਸੰਤ ਰਾਮਾਨੰਦ ਜੀ ਨੇ ਵੀ ਪੜ੍ਹੀ ਸੀ। ਇਹ ਸੰਤ ਰਾਮਾਨੰਦ ਮਹਾਰਾਜ ਜੀ ਦੀ ਰਸਨਾ, ਉਹਨਾਂ ਦੇ ਹੁਕਮ, ਉਹਨਾਂ ਦੇ ਆਦੇਸ਼ਾਂ ਤੇ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਡੇਰੇ ਵੱਲਾਂ ਦੀ ਸੇਵਾ ਦੇ ਵਿੱਚ, ਪ੍ਰਸ਼ਾਰਥ ਦੇ ਵਿੱਚ, ਰਹਿਨਮਾਈ ਦੇ ਹੇਠ, ਸਰਪ੍ਰਸਤੀ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਜੀਵਨ ਔਰ ਜੀਵਨ ਧਾਰਾ ਦੇ ਸੰਬੰਧ ਦੇ ਵਿੱਚ ਬੱਲਾ ਟੀਵੀ ਮਾਧਿਅਮ ਦੇ ਰਾਹੀਂ ਅੱਜ ਜੋ ਚਰਚਾ ਕੀਤੀ ਹੈ, ਮੈਂ ਫਿਰ ਦੁਬਾਰਾ ਇਹ ਗੱਲ ਕਹਿਣੀ ਚਾਹਾਂਗਾ ਕਿ ਇਹ ਜੋ ਤਿੰਨ ਸਮਾਜ ਦੇ ਉੱਘੇ ਵਿਦਵਾਨ ਚਿੰਤਕ ਸੰਤ ਮਹਾਂਪੁਰਸ਼ ਅੱਜ ਦੇ ਇਸ ਵਿਚਾਰ ਚਰਚਾ ਦੇ ਵਿੱਚ ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ, ਹਾਜ਼ਰੀ ਦਿੱਤੀ ਹੈ, ਉਹਨਾਂ ਦਾ ਨਿੱਜੀ ਜੀਵਨ ਦੇ ਵਿੱਚ, ਮਹਾਰਾਜ ਰਾਮਾਨੰਦ ਜੀ ਦੇ ਨਿੱਜੀ ਜੀਵਨ ਦੇ ਵਿੱਚ ਉਹਨਾਂ ਦਾ ਬੜਾ ਨੇੜਲਾ ਸਥਾਨ ਰਿਹਾ ਔਰ ਉਹਨਾਂ ਨੇ ਮਹਾਰਾਜ ਜੀ ਦਾ ਜੀਵਨ ਨੇੜੇ ਹੋ ਕੇ ਤੱਕਿਆ। ਇਸ ਗੱਲ ਦਾ ਅਸੀਂ ਸਾਰਿਆਂ ਨੇ ਅੱਜ ਲਾਹਾ ਲਿਆ ਅਤੇ ਅੱਜ ਦੇ ਇਸ ਮੌਕੇ 'ਤੇ ਜਦੋਂ ਕਿ 25 ਮਈ 2021 ਦੇ ਮੁਤਾਬਕ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ ਰਿਹਾ, ਅੱਜ ਦੇ ਇਸ ਮੌਕੇ 'ਤੇ ਅਸੀਂ ਸਾਰੇ ਉਹਨਾਂ ਨੂੰ ਹਾਰਦਿਕ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਸੁਪਨੇ ਮਹਾਰਾਜ ਜੀ ਨੇ ਦੇਖੇ ਸੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਅਸੀਂ ਆਪੋ ਆਪਣਾ ਬਣਦਾ ਯੋਗਦਾਨ ਪਾਈਏ ਔਰ ਉਹਨਾਂ ਦੀਆਂ ਜੋ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ। ਇਹ ਜੋ ਸਾਡੇ ਵਿਦਵਾਨ ਚਿੰਤਕ ਜਿਨ੍ਹਾਂ ਨੇ ਅੱਜ ਦਾ ਸਮਾਂ ਇਹ ਸਾਨੂੰ ਦਿੱਤਾ ਔਰ ਮਹਾਰਾਜ ਜੀ ਦੇ ਜੀਵਨ ਸੰਬੰਧੀ ਚਰਚਾ ਕੀਤੀ ਹੈ, ਇਹਨਾਂ ਮਹਾਨ ਸ਼ਖਸੀਅਤਾਂ ਦਾ ਅਸੀਂ ਵਾਰ ਵਾਰ ਧੰਨਵਾਦ ਕਰਦੇ ਹਾਂ। ਜੈ ਗੁਰਦੇਵ। ਧੰਨਵਾਦ। ਤਨ ਤਨ ਸਾਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਤਨ ਤਨ ਸਾਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਤਨ ਤਨ ਸਾਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਡੇਰਾ ਸੰਤ ਸਰਵਨਦਾਸ ਜੀ ਸਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਹੋਏ ਹਨ, ਔਰ ਅੱਜ ਪੁੱਜਦੇ ਸਾਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜੋ ਡੇਰਾ ਸੰਤ ਸਰਵਨਦਾਸ ਜੀ ਸਚਖੰਡ ਬੱਲਾਂ ਦੇ ਸੰਚਾਲਕ ਹਨ, ਜਿਨ੍ਹਾਂ ਦੇ ਸਰਪ੍ਰਸਤੀ ਹੇਠ ਬਹੁਤ ਸਾਰੀਆਂ ਸੇਵਾਵਾਂ ਚੱਲਦੀਆਂ ਹਨ। ਲੈ ਕੇ ਆਇਆ
उपकारी आए जन पर उपकारी आए।